हाँ रविंदर, तू काना सिंह नू पढ़िया? काना सिंह मैडम? नहीं नहीं मैं तो ना ही पहली बार सुनिया सीगा। मैं ता ही ना जदों एक किताब शुरू की थी, मैं पहला मैनू लग्या कि दो तीन सफ़े उन्हां बारे लिखे हुए आ। मैं फिर इनू शुरू किया जदों तो पहले सफ़े ही पढ़े दो तीन भी कौन ने, पर इन्हां दी पिछली फोटो तो लगता है ना भी तो बहुत उम्र दे होंगे ते काफ़ी पुराने लेखक। मेरा ख्याल हुण इह 80 प्लस है गया। अच्छा हाँ, किन्नियां किताबां ने इन्हां दीआं लिखियां हुईआं? ਇਹਨਾਂ ਦੀਆਂ ਕਹਾਣੀਆਂ ਦੀ ਤਾਂ ਜਿਹਦੇ 'ਤੇ ਹੁਣ ਆਪਾਂ ਅੱਜ ਗੱਲ ਕਰਾਂਗੇ, ਮੈਨੂੰ ਲੱਗਦਾ ਇਹ ਇੱਕੋ ਹੀ ਹੈ। ਬਾਕੀ ਇਹਨਾਂ ਦੇ ਹੋਰ ਵਾਰਤਕ ਦੇ ਕੁਛ ਨਾ ਕੁਛ ਹੈਗਾ ਇਹਨਾਂ ਦਾ। ਹਾਂ, ਜਿਵੇਂ ਇਹਦੇ 'ਤੇ ਲਿਖਿਆ ਹੋਇਆ ਕਿ ਇਹ ਵੈਸੇ ਕਵਿਤਾ ਲਿਖਦੇ ਨੇ, ਹੈ ਨਾ। ਅਤੇ ਤੁਸੀਂ ਕਵਿਤਾ ਪੜ੍ਹੀ ਇਹਨਾਂ ਦੀ ਕਦੇ? ਨਾ, ਇਹ ਵੀ ਨਾ ਮੈਂ ਤਾਂ ਇਹਨਾਂ ਦਾ ਕੁਛ ਨਹੀਂ ਸੀ ਪੜ੍ਹਿਆ, ਇਹ ਵੀ ਇੱਕ ਸਬੱਬ ਬਣਿਆ। ਜਿਵੇਂ ਮੈਨੂੰ ਆਦਤ ਹੈ ਨਾ ਕਿਤੇ ਜਾਣ ਲੱਗਾ ਬੱਸ ਸਟੈਂਡ ਤੋਂ ਕਿਤਾਬਾਂ ਲੈ ਲੈਂਦੀ ਹੁੰਦੀ ਹਾਂ, ਅਤੇ ਆਈ ਇੱਕ ਦਿਨ ਮੈਂ ਜਾਂਦੀ ਸੀ ਬੱਸ ਸਟੈਂਡ 'ਤੇ, ਮੈਂ ਰੁਕ ਗਈ ਸ਼ੋਪ 'ਤੇ, ਤਾਂ ਇਹ ਨਾ ਫਿੱਕੀ ਜਿਹੀ ਕਿਤਾਬ ਥੋੜ੍ਹੀ ਮਿੱਟੀ ਜਿਹੀ ਲੱਗੀ ਇਸ 'ਤੇ, ਥੋੜ੍ਹੀ ਪਾਸੇ ਜਿਹੀ ਪਈ ਸੀ, ਅਤੇ ਮੈਂ ਵੀ ਚੱਕ ਲਈ। ਅਤੇ ਜਦੋਂ ਮੈਂ ਦੇਖਿਆ, ਮੈਂ ਕਿਹਾ ਵੀ ਕਹਾਣੀਆਂ ਦੀ ਕਿਤਾਬ ਹੈ, ਫਿਰ ਮੈਂ ਇੱਕ ਦੋ ਪੰਨੇ ਦੇਖੇ ਖੋਲ੍ਹ ਕੇ, ਅਤੇ ਮੈਨੂੰ ਜਿਹੜੀਆਂ ਵੀ ਮੈਂ ਲਾਈਨਾਂ ਉਸ ਵੇਲੇ ਪੜ੍ਹੀਆਂ ਮੈਨੂੰ ਵਧੀਆ ਲੱਗੀਆਂ, ਅਤੇ ਮੈਂ ਲੈ ਆਈ। ਫਿਰ ਮੈਂ ਬੱਸ 'ਚ ਇਹਨਾਂ ਦੀ ਇੱਕ ਦੋ ਕਹਾਣੀਆਂ ਪੜ੍ਹੀਆਂ, ਅਤੇ ਮੈਨੂੰ ਬਹੁਤ ਸੋਹਣੀਆਂ, ਇੰਨੀਆਂ ਸਿੰਪਲ ਸਾਦੀਆਂ ਸੋਹਣੇ ਤਰੀਕੇ ਨਾਲ ਲਿਖੀਆਂ ਹੋਈਆਂ, ਗੁੰਝਲਦਾਰ ਮਤਲਬ ਸੈਂਟੈਂਸ ਨਹੀਂ ਵਰਤੇ, ਸੌਖੀਆਂ ਜਿਹੀਆਂ ਕਹਾਣੀਆਂ, ਅਤੇ ਬਿਲਕੁਲ ਅਲੱਗ ਵਿਸ਼ੇ, ਐਨ ਡਿਫਰੈਂਟ, ਜਿਹਨਾਂ ਬਾਰੇ ਆਪਾਂ ਸੋਚ ਵੀ ਨਹੀਂ ਸਕਦੇ ਵੀ ਇਹਦੇ 'ਤੇ ਕਹਾਣੀ ਵੀ ਬਣ ਸਕਦੀ ਹੈ। ਮੈਨੂੰ ਨਾ ਇਹ ਚੀਜ਼ ਜਦੋਂ ਮੈਂ ਸ਼ੁਰੂ ਕੀਤੀ ਸੀਗੀ ਤਾਂ ਮੈਨੂੰ ਪਹਿਲਾਂ ਤਾਂ ਇਹ ਪਤਾ ਲੱਗਿਆ ਵੀ ਇਹ ਕਿਤਾਬ ਕਿਵੇਂ ਲਿਖੀ ਗਈ, ਹੈ ਨਾ, ਵੀ ਉਹਨਾਂ ਨੇ ਕਿਸੇ ਨੂੰ ਕਿਸੇ ਨੇ ਮਤਲਬ ਇੱਦਾਂ ਦੇ ਕਾਫੀ ਸਾਰੇ ਲੇਖਕਾਂ ਦੀ ਲਿਸਟ ਬਣਾਈ ਕਿ ਜਿਨ੍ਹਾਂ ਦੀਆਂ ਕਿਤਾਬਾਂ ਨੂੰ ਲਗਾਤਾਰ ਛਾਪਿਆ ਜਾ ਸਕਦਾ, ਹੈ ਨਾ। ਫਿਰ ਨਾ ਇਹਨਾਂ ਨੇ ਆਹ ਚੀਜ਼ ਇੱਕ ਲਿਖੀ ਹੋਈ ਆਪਦੇ ਬਾਰੇ ਕਿ ਮੈਂ ਬਹੁਤ ਲੰਮਾ ਸਮਾਂ ਮਤਲਬ ਮੈਂ ਕਹਾਣੀ ਨਹੀਂ ਲਿਖਦੀ, ਕਾਫੀ ਉਹਦੇ 'ਚ ਸਮਾਂ ਪੈ ਜਾਂਦਾ ਕਿਉਂਕਿ ਵੀ ਮੈਂ ਪੜ੍ਹਦੀ ਬਹੁਤ ਹਾਂ, ਹੈ ਨਾ। ਅਤੇ ਜਿਹੜਾ ਬੰਦਾ ਮੈਨੂੰ ਲੱਗਦਾ ਹੁੰਦਾ ਬਹੁਤ ਜ਼ਿਆਦਾ ਸੱਚੀ ਬਹੁਤ ਜ਼ਿਆਦਾ ਪੜ੍ਹਦਾ ਉਹ ਬਹੁਤ ਜ਼ਿਆਦਾ ਲਿਖ ਨਹੀਂ ਸਕਦਾ, ਹੈ ਨਾ। ਕਿਉਂਕਿ ਜਦੋਂ ਤੁਸੀਂ ਕਿਸੇ ਦੀ ਚੀਜ਼ ਪੜ੍ਹਦੇ ਹੋ ਨਾ ਤੁਹਾਨੂੰ ਐਂ ਲੱਗਣ ਲੱਗ ਜਾਂਦਾ ਵੀ ਸਾਰੀ ਦੁਨੀਆ ਹੀ ਮੇਰੇ ਤੋਂ ਵਧੀਆ ਲਿਖਦੀ ਆ, ਹੈ ਨਾ। ਬਿਲਕੁਲ, ਅਤੇ ਇਹ ਚੀਜ਼ ਮੈਨੂੰ ਸੋਹਣੀ ਲੱਗੀ। ਅਤੇ ਜਿਵੇਂ ਇਹਨਾਂ ਨੇ ਆਪਣੇ ਕਾਵਿ ਸੰਗ੍ਰਹਿ ਦੀ ਗੱਲ ਕੀਤੀ ਹੋਈ ਆ, ਉੱਡ ਕਲਾਵੇਂ ਆਵਾਂ ਅਤੇ ਉਹ ਕਾਵਿ ਦੀ ਅੱਖ, ਹੈ ਨਾ, ਤਾਂ ਉਹ ਫਿਰ ਤੁਹਾਨੂੰ ਇੱਛਾ ਵੀ ਹੁੰਦੀ ਆ ਵੀ ਤੁਸੀਂ ਉਹ ਵੀ ਪੜ੍ਹੋ। ਵੈਸੇ ਮੈਨੂੰ ਮਤਲਬ ਸਾਰਿਆਂ ਦੀ ਕਵਿਤਾ ਨਹੀਂ ਵਧੀਆ ਲੱਗਦੀ, ਪਰ ਇਹਨਾਂ ਨੂੰ ਮੈਨੂੰ ਲੱਗਿਆ ਸੀਗਾ ਕਿ ਕਹਾਣੀਆਂ ਪੜ੍ਹ ਕੇ ਵੀ ਇਹਨਾਂ ਦੀ ਕਵਿਤਾ ਵੀ ਪੜ੍ਹਨੀ ਚਾਹੀਦੀ ਆ, ਹੈ ਨਾ। ਮੈਂ ਤਾਂ ਜਦੋਂ ਇਹਨਾਂ ਦੀ ਪੜ੍ਹੀ ਨਾ ਕਿਤਾਬ, ਆ ਕਹਾਣੀਆਂ ਪੜ੍ਹੀਆਂ ਦੋ ਚਾਰ, ਤਾਂ ਮੈਂ ਇਹਨਾਂ ਨੂੰ ਫਰੈਂਡ ਰਿਕੁਐਸਟ ਭੇਜੀ। ਮੈਂ ਕਿਹਾ ਮੈਂ ਫੇਸਬੁੱਕ 'ਤੇ ਹੈਗੇ ਨੇ ਇਹ, ਤਾਂ ਤਕਰੀਬਨ ਸਾਲ ਬਾਅਦ ਇਹਨਾਂ ਨੇ ਮੇਰੀ ਰਿਕੁਐਸਟ ਮਨਜ਼ੂਰ ਕੀਤੀ। ਫਿਰ ਮੈਂ ਲਿਖ ਕੇ ਪੋਸਟ ਵੀ ਪਾਈ ਸੀਗੀ ਇਸ ਕਿਤਾਬ ਬਾਰੇ ਵੀ, ਇਹ ਕਹਾਣੀਆਂ 10 ਕਹਾਣੀਆਂ ਨੇ ਇਹਦੇ 'ਚ, ਜਿਵੇਂ ਕਿਤਾਬ ਦਾ ਨਾਂ ਹੈ ਖੁਸ਼ਬੂ ਅਤੇ ਮਾਰੀਆ, ਹੈ ਨਾ। ਇੱਕ ਆ ਵੀ ਚੰਗੀ ਚੀਜ਼ ਆ ਵੀ ਅੱਗੇ ਆਪਾਂ ਜਿਨ੍ਹਾਂ ਨੂੰ ਪਸੰਦ ਕਰਦੇ ਸੀ ਨਾ ਉਹਨਾਂ ਨੂੰ ਕੋਈ ਚਿੱਠੀ ਲਿਖਣੀ ਜਾਂ ਉਹਨਾਂ ਨਾਲ ਕੋਈ ਰਾਬਤਾ ਹੋਣਾ ਤੁਹਾਡਾ ਬਹੁਤ ਔਖਾ ਸੀਗਾ, ਹੈ ਨਾ, ਕਿਉਂਕਿ ਐਡਰੈਸ ਨਹੀਂ ਸੀ ਮਿਲਦੇ ਹੁੰਦੇ। ਹੁਣ ਤਾਂ ਆਹ ਚੀਜ਼ ਵਧੀਆ, ਹੈ ਨਾ, ਫੇਸਬੁੱਕ ਅਤੇ ਇੰਸਟਾਗ੍ਰਾਮ 'ਤੇ ਤੁਸੀਂ ਜਦੀ ਬੰਦੇ ਨਾਲ ਜੁੜ ਜਾਂਦੇ ਹੋ, ਤੁਸੀਂ ਉਹਨੂੰ ਸੁਨੇਹਾ ਭੇਜਦੇ ਹੋ ਨਾ। ਅਤੇ ਇਹਦੇ 'ਚ ਕਈ ਕਹਾਣੀਆਂ ਬਹੁਤ ਮੈਨੂੰ ਮਤਲਬ ਮੈਂ 4 ਕਹਾਣੀਆਂ ਪੜ੍ਹੀਆਂ ਜਿਵੇਂ ਤੁਹਾਨੂੰ ਦੱਸਿਆ, ਅਤੇ ਮੈਨੂੰ ਚਾਰੋਂ ਬਹੁਤ ਵਧੀਆ ਲੱਗੀਆਂ। ਜਦੋਂ ਮੈਂ ਪਹਿਲੀ ਕਹਾਣੀ ਪੜ੍ਹੀ ਨਾ ਝੂੰਗਾ, ਅਤੇ ਮੈਨੂੰ ਕਿਸੇ ਨੇ 10-12 ਦਿਨ ਪਹਿਲਾਂ ਹੀ ਇੱਦਾਂ ਹੀ ਇੱਕ ਗੱਲ ਚੱਲਦੀ ਸੀਗੀ, ਅਤੇ ਮੈਂ ਕਿਹਾ ਵੀ ਇਹ ਚੀਜ਼ ਤਾਂ ਨਾ ਰੂੰਗੇ 'ਚ ਹੀ ਬਣ ਗਈ। ਉਹਨੇ ਮੈਨੂੰ ਪੁੱਛਿਆ ਵੀ ਰੂੰਗਾ ਕੀ ਹੁੰਦਾ, ਮੈਂ ਕਿਹਾ ਵੀ ਰੂੰਗਾ ਹੁੰਦਾ ਜਦੋਂ ਦੁਕਾਨ 'ਤੇ ਜਾਈਦਾ ਹੁੰਦਾ ਸੀ ਛੋਟੇ ਹੁੰਦੇ, ਵੀ ਸੌਦੇ ਤੋਂ ਬਾਅਦ ਬੱਚਿਆਂ ਨੇ ਕਹਿਣਾ ਰੂੰਗਾ ਦੇ ਦਿਓ, ਹੈ ਨਾ, ਵੀ ਦੁਕਾਨਦਾਰ ਨੇ ਕੋਈ ਟੋਫੀ ਦੇ ਦੇਣੀ ਜਾਂ ਉਹਨੇ ਮਖਾਣੇ ਥੋੜ੍ਹੇ ਜਿਹੇ ਫੜਾ ਦੇਣੇ ਜਾਂ 1-2 ਪਤਾਸੇ ਫੜਾ ਦੇ, ਮੈਂ ਕਿਹਾ ਰੂੰਗਾ। ਉਹ ਕਹਿੰਦੇ ਵੀ ਸਾਡੇ ਤਾਂ ਇਹਨੂੰ ਝੂੰਗਾ ਕਹਿੰਦੇ ਆ। ਅੱਛਾ, ਉਹ ਕਿੱਥੋਂ ਦੇ ਸੀ? ਇਹ ਤਾਂ ਹੈਗੇ ਆ ਜੰਮੂ ਸਾਈਡ ਦੇ, ਇਹ ਡੋਗਰੀ ਬੋਲਦੇ ਆ ਮੈਡਮ। ਹਾਂ, ਉਹ ਮਾਝੇ ਸਾਈਡ ਦੀ ਸੀਗੀ, ਹੈ ਨਾ, ਅਤੇ ਮੈਂ ਕਿਹਾ ਵੀ ਸਾਡੇ ਰੂੰਗਾ ਕਹਿੰਦੇ ਆ, ਹੈ ਨਾ। ਅਤੇ ਮੈਨੂੰ ਲੱਗਦਾ ਮੁਸ਼ਕਿਲ ਨਾਲ 15 ਦਿਨ ਹੋਏ ਨੇ ਇਹ ਸ਼ਬਦ ਪਹਿਲੀ ਵਾਰ ਸੁਣਿਆ ਸੀਗਾ ਝੂੰਗਾ, ਅਤੇ ਪਤਾ ਨਹੀਂ ਸੀ 15 ਦਿਨ। ਕਹਾਣੀ ਕਿੰਨੀ ਕਮਾਲ ਕਹਾਣੀ ਹੈ। ਪਹਿਲਾਂ ਮੈਨੂੰ ਤੁਸੀਂ ਦੱਸੋ ਵੀ ਤੁਹਾਨੂੰ ਇਹ ਕਹਾਣੀ 'ਚ ਕੀ ਲੱਗਿਆ? ਨਹੀਂ, ਮੈਨੂੰ ਇਹ ਕਹਾਣੀ 'ਚ ਇਹੀ ਲੱਗਿਆ ਵੀ ਆਪਾਂ ਜਿਵੇਂ ਹੁਣ ਆਪਾਂ ਅੱਜ ਸ਼ਹਿਰਾਂ ਦੀ ਗੱਲ ਕਰੀਏ, ਘਰਾਂ ਦੇ ਵਿੱਚ ਆਪਣੇ ਹੁੰਦੇ ਆ ਸਰਵੈਂਟ, ਆਪਣੇ ਸਹਾਇਕ, ਮੈਂ ਤਾਂ ਕਹਿੰਦੀ ਹੁੰਦੀ ਹਾਂ, ਸਰਵੈਂਟ ਕਹਿਣਾ ਔਖਾ ਜਿਹਾ ਲੱਗਦਾ, ਅਤੇ ਆਪਾਂ ਜਿਵੇਂ ਉਹਨਾਂ 'ਤੇ ਅਹਿਸਾਨ ਕਰਦੇ ਹਾਂ ਵੀ ਮੈਂ ਇਹਦੇ ਲਈ ਆਹ ਕਰਦੀ ਹਾਂ, ਆਹ ਕਰਦੀ ਹਾਂ, ਹੈ ਨਾ, ਅਤੇ ਉੱਤੋਂ ਆਪਾਂ ਕਹਿੰਦੇ ਰਹਿੰਦੇ ਹਾਂ ਵੀ ਇਹ ਤਾਂ ਬੱਚਾ ਜਿਹਾ, ਛੋਟਾ ਜਿਹਾ ਬੱਚਾ ਜੋ ਆਉਂਦਾ ਕੰਮ ਕਰਦਾ ਸਾਡੇ ਘਰ, ਅਸੀਂ ਇਹਨੂੰ ਆਪਦੇ ਬੱਚਿਆਂ ਵਾਂਗੂ ਰੱਖਿਆ ਹੋਇਆ,
ਤੇ ਪਰ ਉਹ ਇੰਨੀ ਚਲਾਕੀ ਨਾਲ ਕਹਿ ਲਓ ਜਾਂ ਇੰਨੇ ਸਮਾਰਟ ਤਰੀਕੇ ਨਾਲ ਉਹ ਮੈਡਮ ਦੱਸਦੇ ਆ ਨਾ ਕਹਾਣੀ 'ਚ ਆਪਾਂ ਨੂੰ ਵੀ ਆਪਾਂ ਅਸੀਂ ਔਰਤਾਂ ਵੀ ਅਸੀਂ ਕਿਹੋ ਜਿਹਾ ਰਸੂਖ ਕਰਦੇ ਹਾਂ ਉਹਨਾਂ ਨਾਲ, ਅਤੇ ਉੱਤੋਂ ਉੱਤੋਂ ਅਸੀਂ ਕਹਿੰਦੇ ਵੀ ਤਾਂ ਸਾਡੇ ਬੱਚਿਆਂ ਵਰਗਾ। ਜਿਵੇਂ ਆ ਇੱਕ ਦੋ ਇੰਸੀਡੈਂਟ ਵਿੱਚ ਹੈਗੇ ਆ ਵੀ ਦੁੱਧ ਨਾ ਉਹ ਕਹਿੰਦੇ ਵੀ ਉਹਨੂੰ ਨਾ ਮਾਸ ਮੱਛੀ ਖਾਣ ਦੀ ਆਦਤ ਹੈ ਇਹਨੂੰ ਬਹਾਦਰ ਨੌਕਰ ਨੂੰ, 10 ਕੁ ਸਾਲ ਦਾ ਬੱਚਾ। ਕਹਿੰਦੇ ਜਦੋਂ ਸਾਡੇ ਘਰ ਮੀਟ ਬਣਦਾ ਮੱਛੀ ਬਣਦੀ ਆ ਤਾਂ ਮੈਂ ਪਹਿਲਾਂ ਹੀ ਨਾ ਇਹਨੂੰ ਤਰੀ ਨਾਲ ਫੁਲਕੇ ਦੇ ਕੇ ਰਜਾ ਦਿੰਦੀ ਹਾਂ, ਨਹੀਂ ਤਾਂ ਫਿਰ ਇਹ ਜਦੋਂ ਮੇਰੇ ਹਸਬੈਂਡ ਅਤੇ ਬੱਚਾ ਖਾਂਦੇ ਆ ਤਾਂ ਫਿਰ ਉਹਨਾਂ ਵੱਲ ਦੇਖਦਾ ਰਹਿੰਦਾ ਵੀ ਪਹਿਲਾਂ ਹੀ ਮੈਂ ਤਰੀ ਨਾਲ ਰਜਾ ਦਿੰਦੀ ਹਾਂ। ਅਤੇ ਜਦੋਂ ਕਦੇ ਮੇਰਾ ਬੇਟਾ ਸੰਖੀ ਚਬਾ ਰਿਹਾ ਹੁੰਦਾ ਖਾ ਰਿਹਾ ਹੁੰਦਾ ਅਤੇ ਉਦੋਂ ਫਿਰ ਇਹ ਲਲਚਾਈਆਂ ਅੱਖਾਂ ਨਾਲ ਫਿਰ ਉਹਦੇ ਵੱਲ ਦੇਖਦਾ ਅਤੇ ਉਹ ਹੈ ਬੜਾ ਪਿਆਰਾ ਮੇਰੇ ਆਪਣੇ ਬੱਚਿਆਂ ਵਰਗਾ। ਫਿਰ ਇੱਕ ਵਾਰੀ ਇਹ ਵਿੱਚ ਇੱਕ ਦੁੱਧ ਵਾਲੀ ਘਟਨਾ ਦਾ ਜ਼ਿਕਰ ਕਰਦੇ ਵੀ ਅਸੀਂ ਸਾਰੇ ਰਾਤ ਨੂੰ ਦੁੱਧ ਪੀਂਦੇ ਹਾਂ ਅਤੇ ਵੀ ਮੇਰੇ ਹਸਬੈਂਡ ਨੂੰ ਵੀ ਆਦਤ ਹੈ, 2 ਘੁੱਟਾਂ ਛੱਡ ਦਿੰਦੇ ਆ, ਬੱਚਾ ਵੀ ਉਹਨੂੰ ਵੀ ਆਦਤ ਹੈ। ਕਹਿੰਦੇ ਮੈਂ ਉਹੀ ਬਚਿਆ ਹੋਇਆ ਦੁੱਧ ਗਲਾਸ 'ਚ ਕੱਢ ਕੇ ਫਰਿੱਜ 'ਚ ਰੱਖ ਦਿੰਦੀ ਹਾਂ ਅਤੇ ਜਦੋਂ ਅਸੀਂ ਰਾਤ ਨੂੰ ਫਿਰ ਦੁੱਧ ਪੀਂਦੇ ਹਾਂ ਸਾਰੇ ਅਗਲੇ ਦਿਨ, ਫਿਰ ਐਂ ਚੰਗਾ ਤਾਂ ਨਹੀਂ ਨਾ ਲੱਗਦਾ ਵੀ ਅਸੀਂ ਦੁੱਧ ਪੀਏ ਅਤੇ ਉਹ ਬੱਚਾ ਵਿਚਾਰਾ ਦੇਖੇ, ਫਿਰ ਮੈਂ ਉਹਨੂੰ ਉਹੀ ਫਰਿੱਜ ਵਾਲਾ ਦੁੱਧ ਦੇ ਦਿੰਦੀ ਹਾਂ ਪੀ, ਕਿਉਂਕਿ ਹੈ ਤਾਂ ਸਾਡਾ ਬੱਚਾ ਹੀ ਹੈ ਨਾ। ਵੀ ਮਤਲਬ ਇਹ ਚੀਜ਼ਾਂ ਉਹਨਾਂ ਨੇ ਕਿੰਨੇ ਸਮਾਰਟਨੈਸ ਨਾਲ ਦੱਸੀਆਂ ਕਹਾਣੀ 'ਚ ਵੀ ਅਸੀਂ ਉਹਨਾਂ ਨਾਲ ਕਿੱਦਾਂ ਦਾ ਬਿਹੇਵ ਕਰਦੇ ਹਾਂ ਅਤੇ ਅਸੀਂ ਭਰਮ ਕਿਹੋ ਜਿਹਾ ਪਾਲਦੇ ਹਾਂ। ਮੈਨੂੰ ਵੀ ਸੇਮ ਚੀਜ਼ ਆਈ ਸੀਗੀ ਜਿਹੜੀ ਚੀਜ਼ ਤੁਸੀਂ ਫੜੀ ਨਾ, ਮੈਨੂੰ ਲੱਗਿਆ ਵੀ ਚਲੋ ਉਹ ਤਾਂ ਵੈਸੇ ਬਹੁਤ ਸਪਸ਼ਟ ਜਿਹੀ ਹੋਈ ਗੱਲ ਆ ਵੀ ਉਹ ਜਦੋਂ ਜਿਵੇਂ ਜਿਵੇਂ ਲਿਖੀ ਜਾਂਦੀ ਆਪਾਂ ਨੂੰ ਸਮਝ ਆਈ ਜਾਂਦੀ ਆ ਵੀ ਮੈਨੂੰ ਹੈ ਨਾ ਕਿਵੇਂ ਉਹਨੇ ਦੱਸਿਆ ਵੀ ਕਈ ਬੱਚੇ ਮਤਲਬ ਕਈ ਵਾਰੀ ਤੁਹਾਡੀ ਮਜਬੂਰੀ ਹੁੰਦੀ ਆ, ਉਹ ਚੰਗੇ ਘਰਾਂ ਦੇ ਨਿਆਣੇ ਹੁੰਦੇ ਨੇ ਜਿਹੜੇ ਤੁਹਾਡੇ ਘਰਾਂ 'ਚ ਕੰਮ ਕਰਨ ਆਉਂਦੇ ਆ, ਅਤੇ ਸਾਡੇ ਇੱਥੇ ਇੱਕ ਅੰਕਲ ਨੇ ਜਿਵੇਂ ਤ੍ਰਿਪੜੀ ਰਹਿੰਦੇ ਨੇ, ਮੈਂ ਤੁਹਾਨੂੰ ਕਿੰਨੀ ਵਾਰੀ ਹੈ ਨਾ ਉਹਨਾਂ ਬਾਰੇ ਆਪਾਂ ਅਕਸਰ ਗੱਲ ਕਰਦੇ ਹੁੰਦੇ ਹਾਂ, ਉਹ ਕਹਿੰਦੇ ਵੀ ਸਾਡੇ ਘਰ ਦੇ ਸਾਹਮਣੇ ਕਹਿੰਦੇ ਇੱਕ ਘਰ ਸੀਗਾ, ਉਹ ਕਹਿੰਦੇ ਇੱਕ ਉਹ ਲੇਡੀ ਸੀਗੀ ਅਤੇ ਦਿਨੇ ਉਹ ਆਪ ਵੀ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਆਉਂਦੀ ਸੀ ਅਤੇ ਉਹਦਾ ਘਰ ਵਾਲਾ ਵੀ ਹੈ ਨਾ, ਅਤੇ ਕਹਿੰਦੇ ਪਰ ਸ਼ਾਮ ਨੂੰ ਅਸੀਂ ਕਿੰਨੀ ਵਾਰ ਦੇਖਦੇ ਸੀਗੇ ਵੀ ਪਨੀਰ ਨਾਲ ਰੋਟੀ ਖਾਂਦੇ ਹੁੰਦੇ ਸੀਗੇ ਅਤੇ ਵੀ ਅਸੀਂ ਸੋਚਣਾ ਵੀ ਅਸੀਂ ਨੌਕਰੀਆਂ ਵਾਲੇ ਵੀ ਦੂਜੇ ਤੀਜੇ ਦਿਨ ਪਨੀਰ ਨਹੀਂ ਖਾ ਸਕਦੇ, ਵੀ ਦਿਹਾੜੀਦਾਰ ਬੰਦਾ ਵੀ ਪਨੀਰ ਖਾਂਦਾ। ਕਹਿੰਦੇ ਵੀ ਅਸੀਂ ਉਹਨਾਂ ਨਾਲ ਮਤਲਬ ਇੱਕ ਵਾਰੀ ਗੱਲ ਕੀਤੀ, ਉਹ ਕਹਿੰਦੇ ਵੀ ਅਸੀਂ ਨਾ ਵੀ ਬੜੀਆਂ ਜ਼ਮੀਨਾਂ ਜਾਇਦਾਦਾਂ ਵਾਲੇ ਸੀਗੇ, ਅਸੀਂ ਪਾਕਿਸਤਾਨ ਤੋਂ ਉੱਜੜ ਕੇ ਆਏ ਹਾਂ, ਵੀ ਅਸੀਂ ਚਾਹੇ ਦਿਹਾੜੀ ਕਰਦੇ ਹਾਂ ਪਰ ਅਸੀਂ ਹੁਣ ਰੋਟੀ ਨਹੀਂ ਮਾੜੀ ਖਾ ਸਕਦੇ ਹੈ ਨਾ, ਕਿਉਂਕਿ ਅਸੀਂ ਸਾਰੀ ਉਮਰ ਹੀ ਚੰਗਾ ਖਾਧਾ ਅਤੇ ਚੰਗਾ ਪਾਇਆ। ਅਤੇ ਉਹ ਗੱਲ ਨਾ ਮੈਨੂੰ ਕਹਾਣੀ ਪੜ੍ਹਦੇ ਪੜ੍ਹਦੇ ਯਾਦ ਆ ਗਈ ਹੈ ਨਾ, ਕਿ ਉਹ ਜਿਵੇਂ ਲਿਖਦੀ ਆ ਕਿ ਉਹ ਚੰਗੇ ਘਰ ਦਾ ਸੀ, ਸਿਰਫ ਉਹਦੇ ਪਿਓ ਦੀ ਬਿਮਾਰੀ ਕਰਕੇ ਵੀ ਉਹਨੂੰ ਉੱਥੋਂ ਨੇਪਾਲ ਤੋਂ ਇੱਧਰ ਆ ਕੇ ਕੰਮ ਕਰਨਾ ਪੈ ਗਿਆ ਹੈ ਨਾ। 4 ਕੁ ਸਾਲ ਪਹਿਲਾਂ ਸਾਡੇ ਘਰ 2 ਕੁੜੀਆਂ ਕੰਮ ਕਰਦੀਆਂ ਹੁੰਦੀਆਂ ਸੀਗੀਆਂ, ਜਿਵੇਂ ਉਹਨਾਂ ਨੇ ਨਾ ਸਾਰਾ ਕੰਮ ਕਰ ਲੈਣਾ ਅਤੇ ਜਦੋਂ ਜਿਵੇਂ ਕਿਤੇ ਕੂੜਾ ਜਾਂ ਪਾਈਪ ਦੇ ਨੇੜੇ ਇਕੱਠਾ ਹੋ ਜਾਣਾ ਤਾਂ ਉਹ ਉਹਨਾਂ ਨੇ ਨਾ ਵਾਈਪਰ ਨਾਲ ਕੱਢਿਆ ਕਰਨਾ, ਕਦੀ ਹੱਥ ਨਾਲ ਨਹੀਂ ਸੀ ਕੱਢਦੀਆਂ। ਮੈਂ ਇਹਨਾਂ ਨੂੰ ਕਈ ਵਾਰੀ ਮੈਂ ਕਹਿਣਾ ਮੈਂ ਵੀ ਇਹ ਚੁੱਕਿਆ ਨਹੀਂ ਗਿਆ ਚੰਗੀ ਤਰ੍ਹਾਂ, ਵੀ ਤੁਸੀਂ ਇਹਨਾਂ ਨੂੰ ਹੱਥ ਨਾਲ, ਮੈਂ ਕਹਿਣਾ ਨਹੀਂ ਆਂਟੀ ਅਸੀਂ ਕਦੀ ਹੱਥ ਨਾਲ ਨਹੀਂ ਇਹ ਕੰਮ ਕੀਤਾ ਹੈ ਨਾ। ਅਤੇ ਫਿਰ ਉਹ ਜਿਵੇਂ ਗੱਲਾਂ ਗੱਲਾਂ 'ਚ ਉਹਨਾਂ ਨੇ ਦੱਸਣਾ ਵੀ ਸਾਡੇ ਮੇਰਾ ਡੈਡੀ ਕੋਈ ਕੰਮ ਨਹੀਂ ਕਰਦਾ ਹੈਗਾ ਪਰ ਸਾਡੇ ਨਾਨਕੇ ਬਹੁਤ ਚੰਗੇ ਆ, ਉਹਨਾਂ ਕੋਲ ਬਲੈਰੋ ਗੱਡੀ ਆ ਇੱਦਾਂ ਉੱਦਾਂ, ਵੀ ਅਸੀਂ ਤਾਂ ਸਾਡੀ ਮੰਮੀ ਇੱਧਰ ਆਈ ਤਾਂ ਅਸੀਂ ਤਾਂ ਕਰਕੇ ਅਸੀਂ ਕੰਮ ਕਰਨ ਲੱਗ ਗਏ ਘਰਾਂ 'ਚ, ਵੀ ਕਿਉਂਕਿ ਸਾਡੇ ਪਾਪਾ ਬਹੁਤ ਸ਼ਰਾਬ ਪੀਂਦੇ ਹੈ ਨਾ। ਅਤੇ ਮੈਨੂੰ ਮਤਲਬ ਸਾਰੀਆਂ ਉਹ ਚੀਜ਼ਾਂ ਨਾ ਘੁੰਮੀਆਂ ਦਿਮਾਗ 'ਚ ਵੀ ਚੰਗੇ ਘਰੋਂ ਆ ਕੇ ਵਾਕਈ ਕਿਸੇ ਲਈ ਸਭ ਤੋਂ ਪਹਿਲਾਂ ਤਾਂ ਮਾੜਾ ਕੰਮ ਕਰਨਾ ਹੀ ਕਿੱਡਾ ਵੱਡਾ ਉਹ ਹੈ ਨਾ। ਫਿਰ 10 ਸਾਲ ਦਾ ਨਿਆਣਾ ਹੈ ਨਾ, 10 ਸਾਲ ਦੇ ਨਿਆਣੇ ਨੂੰ ਮਤਲਬ ਉਹ ਜਿਵੇਂ ਲਿਖਦੀ ਆ ਕਿ ਉਹ ਮਾਂ ਦਾ ਇਕੱਲਾ ਬੱਚਾ, ਅੱਜ ਆਪਾਂ ਆਪਣੇ 20 ਸਾਲ ਦੇ ਨਿਆਣੇ ਨੂੰ ਕਿਤੇ ਐਂ ਨਹੀਂ ਭੇਜ ਸਕਦੇ, ਅਤੇ ਜੇ ਆਪਾਂ ਨੂੰ ਇਹ ਮਹਿਸੂਸ ਹੁੰਦਾ ਰਹੇ ਦਿਨ ਰਾਤ ਵੀ ਉਹ ਕਿਸੇ ਦੇ ਘਰ ਕੰਮ ਲੱਗਿਆ ਹੋਇਆ ਜਾਂ ਕੁਛ ਇਹੋ ਜਿਹਾ ਕਰ ਰਿਹਾ ਵੀ ਜਿਹੜਾ ਅਸੀਂ ਸਾਰੀ ਉਮਰ ਉਹ ਤੋਂ ਕਰਾਇਆ ਨਹੀਂ, ਮੈਨੂੰ ਲੱਗਦਾ ਸੱਚੀ ਸਾਨੂੰ ਰਾਤ ਨੂੰ ਨੀਂਦ ਨਹੀਂ ਆਊ ਹੈ ਨਾ। ਅਤੇ ਕਿੰਨਾ ਸੋਹਣਾ ਉਹਨਾਂ ਨੇ ਸਬਜੈਕਟ ਕਿੰਨਾ ਫੜਿਆ, ਕਿਵੇਂ ਤੰਦ ਕਿਵੇਂ ਫੜੀ ਹੈ ਇਸ ਉਹਦੀ ਹੈ ਨਾ, ਬਿਲਕੁਲ ਵੀ ਸਿੰਪਲ ਜੀ ਗੱਲ ਹੈ ਅਤੇ ਉਹਨੂੰ ਕਹਾਣੀ ਕਿੰਨਾ ਸੋਹਣਾ ਉਹਨੂੰ ਕਹਾਣੀ 'ਚ ਢਾਲਿਆ, ਇਹ ਖੂਬੀ ਕਹਿ ਸਕਦੇ ਹਾਂ ਉਹਨਾਂ ਦੀ। ਹਾਂ ਅਤੇ ਫਿਰ ਉਹ ਕਿੰਨੇ ਕੰਮ ਉਹਦੇ ਤੋਂ ਲੈਂਦੀ ਆ ਹੈ ਨਾ, ਪੈਡੀਕਿਓਰ ਕਰਾਉਂਦੇ ਆ, ਵੀ ਉਹ ਜਿਹੜੇ ਕੰਮ ਉਹਨੇ ਸੈਲੂਨ ਤੋਂ ਕਰਾਉਣੇ ਨੇ ਉਹ ਵੀ ਉਸ ਨਿਆਣੇ ਤੋਂ ਕਰਵਾ ਰਹੀ ਆ, ਮਤਲਬ ਕਿੰਨੇ ਤਰ੍ਹਾਂ ਦੇ ਉਹ ਦੱਸਦੀ ਆ ਵੀ ਸਾਡੇ ਪੈਸੇ ਬਚਦੇ ਆ, ਕਾਰ ਧੋਣ ਦੇ ਪੈਸੇ ਬਚਣ ਲੱਗ ਗਏ, ਕੱਪੜੇ ਪ੍ਰੈਸ ਕਰਨ ਦੇ ਸਾਨੂੰ ਹੁਣ ਪੈਸੇ ਨਹੀਂ ਦੇਣੇ ਪੈਂਦੇ ਹੈ ਨਾ। ਅਤੇ ਉਹਦੇ 14-15 ਸਾਲ ਦੇ ਨਿਆਣੇ ਨੂੰ ਉਹ ਬੈਗ ਮਤਲਬ ਲਿਜਾ ਕੇ ਬੱਸ ਚੜ੍ਹਾ ਕੇ ਆਉਂਦਾ, ਫਿਰ ਆਉਂਦੇ ਦਾ ਬੈਗ ਫੜ ਕੇ ਲਿਆਉਂਦਾ, ਅਤੇ ਘਰ ਦੇ ਕਿੰਨੇ ਸਾਰੇ ਕੰਮ ਉਹ ਕਰਦਾ ਹੈ ਨਾ।
ਉੱਤੇ ਵੀ ਉਹ ਲਿਖਦੀ ਆ ਵੀ ਅਸੀਂ ਰਿਸ਼ਤੇਦਾਰਾਂ ਸਾਹਮਣੇ ਤਾਰੀਫ ਕਰਦੇ ਆ ਉਹਦੀ, ਪਰ ਉਹਤੇ ਉਹਦੇ ਨਾਲ ਜਿਹੜਾ ਸਲੂਕ ਆ ਅਸਲ ਚ, ਹਨਾ ਇਹੀ ਇਸ ਕਹਾਣੀ ਦੀ ਨਬਜ ਹੈ, ਮਤਲਬ ਇਹ ਚੀਜ਼ ਦੀ ਜਿਹੜੀ ਵੀ ਸਲੂਕ ਤੁਸੀਂ ਕਿਵੇਂ ਦਾ ਕਰਦੇ ਹੋ। ਬਹੁਤੇ ਘਰਾਂ ਚ ਇਹ ਚੀਜ਼ ਹੁੰਦੀ ਆ ਵੀ ਸਾਡੇ ਘਰਾਂ ਚ ਅਸੀਂ ਜਿਹੜੀ ਸਬਜ਼ੀ ਨਹੀਂ ਖਾਂਦੇ ਉਹ ਅਸੀਂ ਨੌਕਰ ਨੂੰ ਦਿੰਦੇ ਆ, ਜਿਹੜੀ ਚੀਜ਼ ਸਾਡੇ ਘਰਾਂ ਚ ਮਠਿਆਈਆਂ ਵੱਧ ਜਾਂਦੀਆਂ ਉਹ ਅਸੀਂ ਕਮਾ ਵਾਲਿਆਂ ਨੂੰ ਦਿੰਦੇ ਆ। ਅੱਛਾ, ਕਈ ਤਾਂ ਇਹੋ ਜਿਹੇ ਹੁੰਦੇ ਨੇ, ਸਾਡੇ ਇੱਕ ਹੈਗੇ ਆ ਵਾਕਫ ਆਂਟੀ, ਉਹ ਕੀ ਕਰਦੇ ਆ ਮਠਿਆਈ ਪਈ ਹੈ ਕਾਫੀ ਸਾਰੀ ਇਕੱਠੀ ਹੋ ਗਈ, ਉਹਨਾਂ ਦੀ ਆਦਤ ਹੈ ਵੀ ਮੈਨੂੰ ਹੁੰਦਾ ਵੀ ਜੇ ਕਿਸੇ ਨੂੰ ਦੇਣੀ ਆ ਤੁਸੀਂ ਪਹਿਲੇ ਦਿਨ ਹੀ ਦੇ ਦਿਓ, ਵਿਆਹ ਤੇਰੇ ਹਿੱਸੇ ਦੀ ਪਹਿਲਾਂ ਹੀ ਲੈ ਜਾਓ ਤੁਸੀਂ। ਉਹਨਾਂ ਨੇ ਕੀ ਕਰਨਾ, ਕੋਈ ਫਰੂਟ ਵੀ ਜੇ ਕਿਤੋਂ ਮਤਲਬ ਕੋਈ ਫੰਕਸ਼ਨ ਹੋਇਆ ਬਹੁਤਾ ਸਾਰਾ ਫਰੂਟ ਆ ਗਿਆ ਜਾਂ ਮਠਿਆਈ ਆ ਗਈ, ਉਹਨਾਂ ਨੇ ਪਹਿਲਾਂ ਉਹਦੀ ਵੇਟ ਕਰਨੀ ਹੈ ਵੀ ਇਹ ਥੋੜ੍ਹਾ ਖਰਾਬ ਹੋ ਲਵੇ। ਉਹਨਾਂ ਦੀ ਹਿੰਮਤ ਨਹੀਂ ਪੈਂਦੀ ਵੀ ਤਾਜ਼ਾ ਫਰੂਟ ਜਾਂ ਚੰਗੀ ਵੀ ਫਰੈਸ਼ ਮਠਿਆਈ ਕਿਸੇ ਨੂੰ ਮੈਂ ਐਵੇਂ ਦੇ ਦਾਂ, ਜਦੋਂ ਲੱਗਦਾ ਨਾ ਵੀ ਹੁਣ ਉੱਲੀ ਲੱਗਣ ਵਾਲੀ ਹੋਈ ਆ ਅਤੇ ਸੜਨ ਵਾਲਾ, ਉਦੋਂ ਉਹਨਾਂ ਨੇ ਉਹ ਚੁਕਾਉਣਾ। ਅਤੇ ਇਹ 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 ਆਮ ਹੀ ਗੱਲ ਹੈ, ਹਰ ਘਰ ਦੀ ਗੱਲ ਹੈ, ਬਹੁਤੀਆਂ ਔਰਤਾਂ ਇਵੇਂ ਹੀ ਕਰਦੀਆਂ ਨੌਕਰਾਂ ਨਾਲ ਰਸੂਖ, ਫਿਰ ਅਹਿਸਾਨ ਵੀ ਕਰੀ ਜਾਣਾ ਵੀ ਅਸੀਂ ਤਾਂ ਆਹ ਵੀ ਦਿੰਦੇ ਹਾਂ ਜੀ, ਮੈਂ ਤਾਂ ਆਹ ਦੇ ਦਿੰਦੀ ਹਾਂ, ਮੈਂ ਤਾਂ ਸਾਰਾ ਕੁਛ ਉਹਨੂੰ ਦੇ ਦਿੰਦੀ ਹਾਂ। ਮੈਂ ਉਹੀ ਕਹਿੰਦੀ ਹਾਂ ਮੈਂ ਕਿ ਉਹ 'ਚ ਕਿੰਨੀ ਸੋਹਣੀ ਉਹਨਾਂ ਨੇ ਮਤਲਬ ਆਪਣੇ ਇਨਸਾਨੀ ਬੰਦੇ ਦੀ ਇੱਕ ਨਬਜ਼ ਸਮਝਾਈ ਆ ਤੁਹਾਨੂੰ ਵੀ ਅਸੀਂ ਕਹਿ ਦਿੰਦੇ ਹਾਂ ਇਹਨਾਂ ਨੂੰ, ਇਹਨੂੰ ਤਾਂ ਅਸੀਂ ਆਪਣੇ ਬੱਚਿਆਂ ਵਾਂਗੂ ਰੱਖਿਆ ਹੋਇਆ, ਪਰ ਇੱਕੋ ਘਰ 'ਚ ਮਤਲਬ ਦੋ ਬੱਚੇ ਨੇ, ਹੈ ਨਾ, ਉਹ ਵੀ ਬੱਚਿਆਂ ਵਰਗੇ ਹੀ ਆ, ਨੌਕਰ 10 ਸਾਲ ਦਾ ਬੱਚਾ ਹੀ ਆ ਇੱਕ ਤਰ੍ਹਾਂ ਨਾਲ, ਅਤੇ ਉਹਦੇ ਨਾਲ ਅਤੇ ਉਹਦੇ ਆਪਣੇ ਬੱਚੇ ਨਾਲ ਉਹਦਾ ਕਿੰਨਾ ਕਿੰਨਾ ਵੱਖਰਾ ਸਲੂਕ ਆ। ਹਾਂ, ਅਸੀਂ ਹਰੇਕ ਨਾਲ ਵਾਕਈ ਅਸੀਂ ਮਤਲਬ ਆਪਾਂ ਕਹਿ ਲਈਏ ਵੀ ਅਸੀਂ ਕਰਦੇ ਹਾਂ, ਨਹੀਂ ਅਸੀਂ ਵਾਕਈ ਨੌਕਰ ਨਾਲ ਨੌਕਰਾਂ ਵਰਗੇ ਸਲੂਕ ਕਰਦੇ ਹਾਂ, ਪਰ ਕਈ ਤਾਂ ਇੰਨੇ ਜ਼ਿਆਦਾ ਗਿਰੇ ਹੋਏ ਤਰੀਕੇ ਨਾਲ ਮਤਲਬ ਟ੍ਰੀਟ ਕਰਦੇ ਆ ਨਾ ਵੀ ਉਹ ਮੈਨੂੰ ਜਦੋਂ ਉਹ ਲਿਖੀ ਜਾਂਦੀ ਆ ਐਂ ਲੱਗਦਾ ਵੀ ਜਿਵੇਂ ਲੇਡੀ ਆਪਣੀ ਉਹ ਕਮੀਨਗੀ ਜਿਹਨੂੰ ਉਧੇੜ ਰਹੀ ਹੁੰਦੀ ਆ, ਹੈ ਨਾ। ਵੈਸੇ ਚਲੋ ਗੱਲ ਤਾਂ ਪੂਰੀ ਲਕਾਈ ਦੀ ਕਰਦੀ ਹੈ ਕਿ ਆਪਾਂ ਨੂੰ ਕਿਵੇਂ ਦੇ ਕਰੈਕਟਰ ਸਮਝਾ ਰਹੀ ਆ ਜਿਹੜੇ ਲੋਕਾਂ ਨੂੰ ਪੜ੍ਹ ਕੇ ਇਹ ਕਹਾਣੀ ਪੜ੍ਹ ਕੇ ਸੁਣ ਕੇ ਉਹ ਆਪਦਾ ਆਪ ਨਾਲ ਉਹਨਾਂ ਨੂੰ ਲੱਗੂਗਾ ਵੀ ਸਾਡੀ ਗੱਲ ਹੋ ਰਹੀ ਆ। ਸਹੀ ਗੱਲ ਆ। ਅਤੇ ਉਹ ਜਿਵੇਂ ਆਹ ਤੁਸੀਂ ਤਰੀ ਵਾਲੀ ਗੱਲ ਕੀਤੀ, ਹੈ ਨਾ, ਉਹ ਕਹਿੰਦੀ ਵੀ ਮੈਂ ਇੱਕ ਅੱਧ ਬੋਟੀ ਵੀ ਦੇ ਦਿੰਦੀ ਹਾਂ ਅਤੇ ਜਦੋਂ ਮੇਰਾ ਬੱਚਾ ਜਾਂ ਘਰ ਵਾਲਾ ਰੋਟੀ ਖਾਂਦਾ ਤਾਂ ਮੈਂ ਉਹਨੂੰ ਕਮਰੇ 'ਚ ਪੋਚਾ ਲਾਉਣ ਭੇਜ ਦਿੰਦੀ ਹਾਂ ਵੀ ਉਹ ਦੇਖੇ ਵੀ ਉਹ ਦੇਖੇ ਨਾ, ਹੈ ਨਾ, ਵੀ ਉਹ ਕਾਹਦੇ ਨਾਲ ਖਾਂਦੇ ਆ ਅਤੇ ਕਿਵੇਂ ਦੀ ਰੋਟੀ ਖਾਂਦੇ ਆ। ਅਤੇ ਫਿਰ ਬਚਿਆ ਹੋਇਆ ਆਮਲੇਟ ਜਾਂ ਪਰੌਂਠਾ ਵੀ ਉਹ ਵੀ ਉਹਨੂੰ ਖਵਾਉਂਦੀ ਆ, ਵੀ ਉੱਤੋਂ ਉਹਨੂੰ ਮਹਿਸੂਸ ਵੀ ਕਰਾਉਂਦੀ ਆ ਵੀ ਤੂੰ ਬਹੁਤ ਵਧੀਆ ਇਹ ਤੈਨੂੰ ਇਸ ਘਰ 'ਚ ਸਾਰਾ ਕੁਛ ਮਿਲਦਾ, ਹੈ ਨਾ। ਅਤੇ ਇਹ ਮੈਨੂੰ ਮਤਲਬ ਐਂ ਲੱਗਿਆ ਵੀ ਵਾਕਈ ਜਿਨ੍ਹਾਂ ਜਿਨ੍ਹਾਂ ਦੇ ਘਰਾਂ 'ਚ ਨੌਕਰ ਹੋਣਗੇ ਨਾ ਜ਼ਰੂਰ ਸੋਚਣਗੇ, ਮਤਲਬ ਉਹਨਾਂ ਲਈ ਲਾਜ਼ਮੀ ਇਹ ਕਹਾਣੀ ਪੜ੍ਹਨੀ ਬਹੁਤ ਜ਼ਰੂਰੀ ਹੈ ਨਾ। ਚਲੋ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਵੀ ਅਸੀਂ ਕਿਸੇ ਨਾਲ ਚੰਗਾ ਕਰਦੇ ਹਾਂ ਉਹ ਸਾਡੇ ਨਾਲ ਅੱਗੋਂ ਵਫ਼ਾਦਾਰੀ ਨਹੀਂ ਕਰਦੇ, ਪਰ ਬਹੁਤੀ ਵਾਰੀ ਇਹ ਵੀ ਹੁੰਦਾ ਕਿ ਬੰਦਾ ਵਫ਼ਾਦਾਰ ਹੁੰਦਾ ਸਾਡਾ ਸਲੂਕ ਹੀ ਉਹਦੇ ਨਾਲ ਐਵੇਂ ਦਾ ਨਹੀਂ ਹੁੰਦਾ, ਹੈ ਨਾ। ਅਤੇ ਬਾਕੀ ਸੋਹਣੀ ਕਹਾਣੀ ਸੀਗੀ। ਅਤੇ ਮੈਨੂੰ ਇਹ ਕਹਾਣੀ ਪੜ੍ਹਦੇ ਪੜ੍ਹਦੇ ਨਾ ਮੇਰੇ ਦਿਮਾਗ 'ਚ ਇੱਕ ਚੀਜ਼ ਆਉਣ ਲੱਗ ਗਈ, ਮੈਂ ਕਿਹਾ ਮੈਂ ਵੀ ਉਹ 'ਤੇ ਲਿਖੂ। ਮੈਨੂੰ ਐਂ ਲੱਗਿਆ ਵੀ ਇਹਨਾਂ ਨੇ ਜਮ੍ਹਾਂ ਹੀ ਸਿੰਪਲ ਲਿਖਿਆ, ਇਹਦੇ 'ਚੋਂ ਕੁਛ ਨਾ ਨਿਚੋੜ ਕੱਢਿਆ ਨਾ ਕੁਛ ਵੀ, ਹੈ ਨਾ, ਬਸ ਤੁਹਾਨੂੰ ਮਹਿਸੂਸ ਕਰਾਤਾ ਵੀ ਇਹ ਤੁਸੀਂ ਨਾ ਕਰਿਓ ਜ਼ਿੰਦਗੀ 'ਚ। ਅਤੇ ਉਹ ਸਾਡੇ ਪਿੰਡ ਇੱਕ ਆਉਂਦੇ ਹੁੰਦੇ ਸੀਗੇ, ਮੈਂ ਬੱਚਿਆਂ ਨੂੰ ਅੱਜ ਸਵੇਰੇ ਦੱਸਦੀ ਸੀ, ਮੈਂ ਕਿਹਾ ਉਹ ਸੌਦਾ ਵੇਚਣ ਆਉਂਦੇ ਹੁੰਦੇ ਸੀ ਜਦ ਅਸੀਂ ਛੋਟੇ ਹੁੰਦੇ ਸੀ, ਸਾਡਾ ਸਾਰਾ ਪਿੰਡ ਹੀ ਉਹਨਾਂ ਤੋਂ ਸੌਦੇ ਲੈਂਦਾ ਸੀ, ਉਹਨਾਂ ਨੂੰ ਰੇੜੇ ਵਾਲੇ ਕਹਿੰਦੇ ਹੁੰਦੇ ਸੀਗੇ, ਉਹ ਰੇੜੇ 'ਤੇ ਸਮਾਨ ਲੈ ਕੇ ਆਉਂਦੇ ਸੀ। ਮੈਂ ਕਿਹਾ ਹੁਣ ਉਹਨਾਂ ਨੇ ਟਰੈਕਟਰ ਟਰਾਲੀ ਵੀ ਲੈ ਲਈ ਅਤੇ ਹਾਲੇ ਤੱਕ ਵੀ ਉਹਨਾਂ ਲੋਕ ਰੇੜੇ ਵਾਲੇ ਹੀ ਕਹਿੰਦੇ ਨੇ, ਹੈ ਨਾ, ਉਹ ਅੱਲ ਪੈਣ ਲੱਗ ਜਾਂਦੀ ਜਿਵੇਂ ਪਿੰਡਾਂ 'ਚ ਨਹੀਂ ਕਹਿੰਦੇ। ਅਤੇ ਮੈਂ ਕਿਹਾ ਮੈਂ ਵੀ ਮਤਲਬ ਇੰਨੀ ਸਿੱਧੀ ਸਪਸ਼ਟ ਚੀਜ਼ ਲਿਖੀ ਹੋਈ ਸੀ ਇਹ, ਮੈਨੂੰ ਲੱਗਿਆ ਵੀ ਅੱਜ ਮੈਂ ਵੀ ਸ਼ਾਮ ਨੂੰ ਉਹਨਾਂ 'ਤੇ ਲਿਖਾਂ। ਲਿਖਿਆ ਫਿਰ? ਨਹੀਂ, ਸ਼ਾਮ ਨੂੰ ਲਿਖੂੰਗੀ ਨਾ, ਜ਼ਰੂਰ ਲਿਖ, ਸਵੇਰੇ ਮੈਂ ਇਹ ਚੀਜ਼ ਸੋਚਦੀ ਸੀ। ਹੁਣ ਇੱਦਾਂ ਹੀ ਹੁਣ ਸਾਹਿਤ ਦਾ ਇੱਦਾਂ ਹੀ ਹੈ ਨਾ ਵੀ ਕਿਤੋਂ ਨਾ ਕਿਤੋਂ ਜਿੱਥੇ ਇੱਕ ਬੰਦਾ ਗੱਲ ਛੱਡਦਾ ਅਗਲੀ ਕਹਾਣੀ ਉੱਥੋਂ ਸ਼ੁਰੂ ਹੋ ਜਾਂਦੀ ਹੈ, ਸ਼ੁਰੂ ਹੁੰਦੀ ਹੈ ਇਹ ਸਾਹਿਤ ਦਾ ਇੱਕ ਇਹ ਵੀ ਹੈਗਾ। ਅਤੇ ਤੁਸੀਂ ਦੂਜੀ ਕਹਾਣੀ ਕਿਹੜੀ ਤੁਹਾਨੂੰ ਵਧੀਆ ਲੱਗੀ? ਦੂਜੀ ਕਹਾਣੀ ਹੈਗੀ ਹੈ ਸੁਰ ਬੇਸੁਰ। ਇਹ ਕਹਾਣੀ ਵੀ ਬਹੁਤ ਬਾਕਮਾਲ ਹੀ ਕਹਿ ਸਕਦੇ ਹਾਂ ਵੀ ਇਹਦੇ 'ਚ ਜਿਵੇਂ ਉਹ ਦੱਸਦੇ ਆ ਵੀ ਇੱਕ ਕੁੜੀ ਦਾ ਵਿਆਹ ਹੁੰਦਾ ਅਤੇ ਸ਼ੁਰੂ ਸ਼ੁਰੂ 'ਚ ਉਹਨੂੰ ਆਪਦੇ ਘਰ ਵਾਲੇ ਨਾਲ ਰਹਿਣਾ ਚੰਗਾ ਨਹੀਂ ਲੱਗਦਾ, ਮਤਲਬ ਉਹਦੇ ਮਨ ਨੂੰ ਲੱਗਦਾ ਨਹੀਂ, ਉਹ ਕਹਿੰਦੀ ਉਹਨੂੰ ਗਾਲਾਂ ਕੱਢਣ ਦੀ ਆਦਤ ਹੈ ਵੀ ਉਹ ਗੱਲ ਗੱਲ 'ਤੇ ਗਾਲ ਕੱਢਦਾ, ਮੈਨੂੰ ਬੁਲਾਉਂਦਾ ਕੋਈ ਗੱਲ ਕਰਦਾ ਵਿੱਚ 10 ਗਾਲਾਂ ਕੱਢਦਾ, ਕਿਸੇ ਹੋਰ ਦੀ ਗੱਲ ਕਰਦਾ ਗਾਲਾਂ ਕੱਢਦਾ। ਉਹ ਕਹਿੰਦੀ ਮੈਂ ਕਈ ਵਾਰ ਉਹਨੂੰ ਸੌਂ ਵੀ ਖਵਾ ਦਿੰਦੀ ਹਾਂ ਵੀ ਨਹੀਂ ਤਾਂ, ਪਰ ਕਹਿੰਦੀ ਉਹ ਕਹਿੰਦਾ ਵੀ ਮੈਂ ਨਹੀਂ ਰੁਕ ਸਕਦਾ। ਅਤੇ ਉਹਨੇ ਫਿਰ ਆਪਦੇ ਘਰ ਆ ਕੇ ਕਿਹਾ ਵੀ ਸਾਡੇ ਘਰ ਦਾ ਮਾਹੌਲ ਤਾਂ ਇੰਨਾ ਸੋਹਣਾ, ਇੱਥੇ ਤਾਂ ਕੋਈ ਦੂਰ ਤੱਕ ਵੀ ਕੋਈ ਗਾਲਾਂ ਨਹੀਂ ਕੱਢਦਾ, ਹੈ ਨਾ, ਵੀ ਮੈਂ ਨਹੀਂ ਉੱਥੇ ਜਾਣਾ। ਚਲੋ ਉਹਦੇ ਭਰਾ ਨੇ ਉਹਨੂੰ ਸਮਝਾ ਬੁਝਾ ਕੇ ਕਿਹਾ ਵੀ ਨਹੀਂ, ਹੈ ਨਾ। ਅਤੇ ਫਿਰ ਉਹ ਇੱਦਾਂ ਹੀ ਕਹਿੰਦੀ ਇੱਕ ਵਾਰੀ ਅਸੀਂ ਕਿਸੇ ਪਾਰਟੀ 'ਚ ਗਏ, ਕਿਸੇ ਫੰਕਸ਼ਨ 'ਤੇ ਗਏ, ਮੈਂ ਤਿਆਰ ਤਿਉਰ ਹੋ ਕੇ ਗਈ ਅਤੇ ਉਹਦੇ
ਮਤਲਬ ਇਹਦਾ ਹਸਬੈਂਡ ਦੀ ਡੈਥ ਹੋ ਜਾਂਦੀ ਹੁੰਦੀ ਹੈ ਕੁੜੀ ਦੇ, ਅਤੇ ਪੁਰਾਣੀਆਂ ਗੱਲਾਂ ਮਤਲਬ ਚੇਤੇ ਕਰਦੀ ਹੈ ਉਹਦੀਆਂ ਵੀ ਹੁਣ ਤੈਨੂੰ ਕਿਹੋ ਜਿਹਾ, ਨਹੀਂ ਕਹਿੰਦਾ ਉਹਦਾ ਬ੍ਰਦਰ ਕਹਿੰਦਾ ਵੀ ਹੁਣ ਤੈਨੂੰ ਕਿਹੋ ਜਿਹਾ ਮੁੰਡਾ ਚਾਹੀਦਾ, ਵੀ ਉਹ ਤਾਂ ਡੈਥ ਹੋ ਗਈ। ਕਹਿੰਦੀ ਮੈਨੂੰ ਕੇਸ਼ਵ ਵਰਗਾ, ਉਹਦੇ ਭਰਾ ਦਾ ਦੋਸਤ ਹੀ ਹੁੰਦਾ, ਕਹਿੰਦਾ ਤੂੰ ਕੇਸ਼ਵ 'ਚ ਕੀ ਪਸੰਦ ਕੀਤਾ? ਕਹਿੰਦੀ ਗਾਲ। ਕਹਿੰਦਾ ਕਿਉਂ? ਵੀ ਤੈਨੂੰ ਤਾਂ ਨਫ਼ਰਤ ਸੀ। ਫਿਰ ਉਹ ਇੱਕ ਇੰਸੀਡੈਂਟ ਦੱਸਦੀ ਹੈ, ਕਹਿੰਦੀ ਜਦੋਂ ਮੇਰਾ ਉਹਦੇ ਨਾਲ ਪਹਿਲੇ ਨਾਲ ਕਿਸ਼ਨ ਨਾਲ ਵਿਆਹ ਹੋਇਆ ਸੀ, ਅਤੇ ਉਹ ਮਤਲਬ ਗਾਲਾਂ ਕੱਢਿਆ ਕਰੇ, ਮੈਨੂੰ ਚੰਗਾ ਨਾ ਲੱਗੇ। ਇੱਕ ਵਾਰ ਕਹਿੰਦੀ ਅਸੀਂ ਕਿਸੇ ਫੰਕਸ਼ਨ 'ਤੇ ਗਏ, ਅਤੇ ਉੱਥੇ ਅਸੀਂ ਡਾਇਨਿੰਗ ਟੇਬਲ 'ਤੇ ਬੈਠੇ ਖਾਣਾ ਖਾ ਰਹੇ ਹਾਂ, ਅਤੇ ਨਾਲ ਦੇ ਟੇਬਲ 'ਤੇ ਬੈਠੇ ਕੋਈ ਲੜ ਪਏ ਆਪਸ 'ਚ ਬੰਦੇ, ਅਤੇ ਉਹ ਗਾਲੋ ਗਾਲੀ ਹੋ ਗਏ ਬਹੁਤ। ਕਹਿੰਦੇ ਜਿੰਨੀਆਂ ਗੰਦੀਆਂ ਗਾਲਾਂ ਉਹ ਕੱਢ ਸਕਦੇ ਸੀ ਉਹਨਾਂ ਨੇ ਕੱਢੀਆਂ, ਅਤੇ ਕਹਿੰਦੀ ਇਹ ਉੱਠਿਆ ਅਤੇ ਉਹਨੇ ਉਹਨੂੰ ਵੀ ਜਾ ਕੇ ਉਹਨਾਂ ਨਾਲ ਲੜਾਈ ਸ਼ੁਰੂ ਕੀਤੀ, ਉਹਨੂੰ ਗਲਮੇ ਤੋਂ ਫੜ ਲਿਆ, ਕੁੱਟਿਆ ਕੱਟਿਆ ਉਹਨੂੰ। ਅਤੇ ਕਹਿੰਦੀ ਮੈਂ ਘਰ ਆ ਕੇ ਕਿਹਾ ਵੀ ਤੂੰ ਤਾਂ ਇੰਨੀਆਂ ਗਾਲਾਂ ਕੱਢਦਾ, ਤੈਨੂੰ ਉੱਥੇ ਕੀ ਹੋ ਗਿਆ ਸੀ? ਕਹਿੰਦਾ ਤੇਰੇ ਸਾਹਮਣੇ ਉਹ ਇੰਨਾ ਬਕਵਾਸ ਕਰ ਰਹੇ ਸੀ, ਐਂ ਲੱਗਦਾ ਸੀ ਜਿਵੇਂ ਭਰੀ ਸਭਾ 'ਚ ਵੀ ਕਰਤਾ ਹੋਵੇ ਉਹਨਾਂ ਨੇ। ਅਤੇ ਕਹਿੰਦਾ ਮੈਂ ਇਹ ਬਰਦਾਸ਼ਤ ਨਹੀਂ ਕਰ ਸਕਦਾ, ਮੈਂ ਜੋ ਮਰਜ਼ੀ ਕਹੀ ਜਾਵਾਂ। ਅਤੇ ਕਹਿੰਦੀ ਇਹ ਕੇਸ਼ਵ ਹੈ ਜਿਹੜਾ, ਇਹ ਵੀ ਗਾਲਾਂ ਬਹੁਤ ਕੱਢਦਾ। ਅਤੇ ਕਹਿੰਦੀ ਵੀ ਮੈਨੂੰ ਚੰਗ, ਉਹ ਕਹਿੰਦਾ ਵੀ ਤੂੰ ਇਹ ਇਹ ਚੀਜ਼ ਉਹਦੀ ਇਹ ਗੁਣ ਦੇਖਿਆ? ਕਹਿੰਦੀ ਮੈਨੂੰ ਲੱਗਦਾ ਵੀ ਉਹਦੇ ਵਰਗਾ ਹੀ ਆ ਕੁਛ ਕੁਛ। ਫਿਰ ਉਹ ਐਂਡ ਕਹਾਣੀ ਦਾ ਇੱਥੇ ਕਰਦੇ ਆ ਵੀ ਇਹ ਵੀ ਬੜੀ ਸੋਹਣੀ ਗੱਲ ਹੈ ਵੀ ਉਹਨੇ ਵਿਆਹ ਨਹੀਂ ਸੀ ਕਰਾਇਆ ਹੁੰਦਾ, ਉੱਦਾਂ ਹਲੇ ਗੱਲ ਹੀ ਸੋਚ ਹੀ ਰਹੀ ਹੁੰਦੀ ਹੈ ਵਿਆਹ ਵਾਸਤੇ। ਅਤੇ ਉਹ ਕਹਿੰਦੀ ਵੀ ਮੈਂ ਅਸੀਂ ਕਿਤੇ ਗਏ ਇਕੱਠੇ ਫੇਰ, ਅਤੇ ਉੱਥੇ ਕਹਿੰਦੀ ਪਾਰਟੀ ਦਾ ਦੌਰ ਚੱਲ ਰਿਹਾ, ਦਾਰੂ ਸ਼ਰਾਬਾਂ ਹੈ ਨਾ ਸਾਰਾ ਕੁਛ, ਲੋਕ ਗਾਲਾਂ ਕੱਢੀ ਜਾਂਦੇ ਆ, ਮੈਂ ਬਰਾਬਰ ਖੜ੍ਹੀ ਹਾਂ। ਕਹਿੰਦੀ ਇਹ ਕੇਸ਼ਵ ਵੀ ਇੱਕ ਗਾਲ ਕੱਢਦਾ, ਇੱਕ ਅੱਗੋਂ ਦੂਜਾ ਕੱਢਦਾ, ਇਹਨੂੰ ਕੋਈ ਫਰਕ ਨਹੀਂ ਪਿਆ। ਪਰ ਕਹਿੰਦੀ ਮੈਨੂੰ ਬਹੁਤ ਸ਼ਰਮ ਆਈ, ਮੈਨੂੰ ਲੱਗਿਆ ਮੈਂ ਉੱਥੇ ਸਾਰਿਆਂ 'ਚ ਖੜ੍ਹੀ, ਵੀ ਮੈਂ ਉਸੇ ਹਾਲਤ 'ਚ ਆ ਗਈ ਜਿਹੜਾ ਉਹਨੂੰ ਬੁਰਾ ਲੱਗ ਰਿਹਾ ਸੀਗਾ। ਅਤੇ ਕਹਿੰਦੀ ਵੀ ਨਹੀਂ, ਇਹਦੇ 'ਚ ਉਹਦੇ 'ਚ ਹਾਂ ਇਹ ਉਹਦੇ ਵਰਗਾ ਨਹੀਂ, ਇਹਦੇ 'ਚ ਬਹੁਤ ਫਰਕ ਆ ਉਹਦੇ ਨਾਲ। ਉਹਦੇ 'ਚ ਇੱਕ ਕਮਾਲ ਦੀ ਲਾਈਨ ਸੀਗੀ, ਉਹ ਕਹਿੰਦਾ ਵੀ ਮੈਂ ਮਤਲਬ ਮੈਨੂੰ ਲੱਗਿਆ ਵੀ ਉਸ ਭਰੀ ਮਹਿਫਿਲ 'ਚ ਮੇਰੀ ਜਨਾਨੀ ਸਾਹਮਣੇ ਕੋਈ ਗਾਲ ਨਹੀਂ ਕੱਢ ਸਕਦਾ, ਵੀ ਮੈਂ ਘਰੇ ਕੱਢਦਾ, ਸਭ ਦੇ ਸਾਹਮਣੇ ਨਹੀਂ ਕੱਢਦਾ, ਹੈ ਨਾ। ਅਤੇ ਮਤਲਬ ਉਸ ਬੰਦੇ 'ਚੋਂ ਇੱਕ ਲਿਆਕਤ ਸੀਗੀ ਵੀ ਉਹਨੂੰ ਪਤਾ ਸੀ ਵੀ ਘਰ ਅਤੇ ਬਾਹਰਲੇ ਜਿਹੜੇ ਵਰਤਾਅ ਦੇ ਵਿੱਚ ਇੱਕ ਫਰਕ ਹੁੰਦਾ, ਹੈ ਨਾ, ਅਤੇ ਖਾਸ ਕਰਕੇ ਉੱਥੇ ਜਿੱਥੇ ਤੁਹਾਡੀ ਜਨਾਨੀ ਤੁਹਾਡੇ ਨਾਲ ਖੜੀ, ਅਤੇ ਦੂਜੇ ਨੂੰ ਕੋਈ ਫਰਕ ਹੀ ਨਹੀਂ ਪੈ ਰਿਹਾ, ਉਹਨੂੰ ਫਰਕ ਨਹੀਂ ਪੈਂਦਾ। ਅਤੇ ਮੈਂ ਨਾ ਇੱਕ ਜਿਵੇਂ ਤੁਸੀਂ ਮੈਨੂੰ ਕੱਲ੍ਹ ਇੱਕ ਡਰਾਮਾ ਦੱਸ ਕੇ ਆਏ ਸੀ ਪਾਕਿਸਤਾਨੀ, ਹੈ ਨਾ, ਮੈਂ ਸੇਮ ਇੱਕ ਐਵੇਂ ਦੇ ਥੀਮ ਦਾ ਡਰਾਮਾ ਪਾਕਿਸਤਾਨ ਦਾ, ਜੈਸੇ ਆਪਕੀ ਮਰਜ਼ੀ। ਅਤੇ ਉਹਦੀ ਨਾ ਮਤਲਬ ਕਹਾਣੀ ਬਿਲਕੁਲ ਐਵੇਂ ਦੀ ਹੋਈ ਆ ਕਿ ਇੱਕ ਬੜੀ ਜ਼ਿਆਦਾ ਮਤਲਬ ਕੁੜੀ ਹੁੰਦੀ ਆ, ਬਹੁਤ ਸਮਾਰਟ ਅਤੇ ਬੜੀ ਕਰੀਅਰ ਕੌਨਸ਼ੀਅਸ ਹੁੰਦੀ ਆ, ਹੈ ਨਾ, ਵੀ ਪੂਰੀ ਸਕਸੈਸਫੁੱਲ ਹੁੰਦੀ ਆ ਆਪਣੀ ਜ਼ਿੰਦਗੀ 'ਚ, ਅਤੇ ਉਹਨੂੰ ਇੱਦਾਂ ਹੀ ਇੱਕ ਬੜਾ ਅਮੀਰ ਮੁੰਡਾ ਪਸੰਦ ਕਰਦਾ, ਅਤੇ ਉਹਨੂੰ ਉਹ ਚੰਗਾ ਲੱਗਦਾ ਵੀ ਉਹ ਉਹਨੂੰ ਇੰਨੀ ਤਵੱਜੋ ਦਿੰਦਾ ਕੁੜੀ ਨੂੰ। ਪਰ ਜਿਵੇਂ ਜਿਵੇਂ ਉਹਦਾ ਵਿਆਹ ਹੁੰਦਾ, ਉਹ ਦੇਖਦੀ ਆ ਵੀ ਇਹ ਆਮ ਇਨਸਾਨਾਂ ਵਰਗਾ ਨਹੀਂ ਹੈਗਾ, ਮਤਲਬ ਇਹ ਥੋੜ੍ਹਾ ਜਿਹਾ ਇਹਦੀ ਸੁਭਾਅ ਦੇ ਵਿੱਚ ਜਿਵੇਂ ਆਪਾਂ ਨੋਰਮਲ ਗੱਲਾਂ 'ਚ ਕਹਿੰਦੇ ਵੀ ਸਾਈਕੋ ਆ ਬੰਦਾ, ਹੈ ਨਾ, ਵੀ ਉਹਨੂੰ ਪਤਾ ਹੀ ਨਹੀਂ ਲੱਗਦਾ ਕੁੜੀ ਨੂੰ ਵੀ ਕਈ ਵਾਰੀ ਕਿੰਨੀ ਛੋਟੀ ਸਿਚੁਏਸ਼ਨ 'ਤੇ ਰਿਐਕਟ ਕਰ ਦਿੰਦਾ, ਕਈ ਵਾਰ ਮਤਲਬ ਕਿਸੇ ਬਹੁਤ ਵੱਡੀ ਚੀਜ਼ 'ਤੇ ਵੀ ਨਹੀਂ ਕਰਦਾ, ਉਹਨੂੰ ਕੁੜੀ ਨੂੰ ਉਹਦਾ ਮਿਜਾਜ ਨਹੀਂ ਸਮਝ ਆਉਂਦਾ, ਹੈ ਨਾ। ਅਤੇ ਹੌਲੀ ਹੌਲੀ ਉਹ ਕੁੜੀ ਉਹਦੇ ਮਿਜਾਜ ਦੀ ਇੰਨੀ ਆਦੀ ਹੋ ਜਾਂਦੀ ਹੈ ਵੀ ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਉਹ ਉਹਦੇ ਨਾਲ ਗਲਤ ਕਰਦਾ ਪਿਆ, ਉਹਨੂੰ ਲੱਗਦਾ ਵੀ ਨਹੀਂ ਮੈਂ ਇਹਨੂੰ ਬਹੁਤ ਪਿਆਰ ਕਰਦੀ ਹਾਂ, ਇਹ ਜਿਵੇਂ ਦਾ ਵੀ ਹੈ ਮਤਲਬ ਇਹ ਠੀਕ ਆ। ਅਤੇ ਉਹ ਕੁੜੀ ਦੇ ਮਾਂ ਪਿਓ ਵੀ ਉਹਨੂੰ ਸਮਝਾਉਂਦੇ ਨੇ ਵੀ ਇਹ ਤੇਰੇ ਨਾਲ ਮਤਲਬ ਰਹਿਣ ਦੇ ਕਾਬਿਲ ਨਹੀਂ, ਉਹ ਕਹਿੰਦੀ ਨਹੀਂ ਇਹ ਮੈਨੂੰ ਬਹੁਤ ਪਿਆਰ ਕਰਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਉਹਨੂੰ ਤੰਗ ਕਰ ਰਿਹਾ ਕਿ ਉਹਨੂੰ ਪਿਆਰ ਕਰਦਾ, ਹੈ ਨਾ। ਹੌਲੀ ਹੌਲੀ ਉਹਦੀ ਨੌਕਰੀ ਛਡਵਾ ਦਿੰਦਾ, ਲੋਕਾਂ ਨਾਲ ਉਹਦਾ ਮਿਲਣਾ ਗਿਲਣਾ ਛਡਵਾ ਦਿੰਦਾ, ਫਿਰ ਉਹਦੇ ਪੇਕਿਆਂ ਨਾਲ ਵੀ ਮਿਲਣਾ ਛਡਵਾ ਦਿੰਦਾ, ਹੈ ਨਾ। ਅਤੇ ਉਹਨੂੰ ਮਹਿਸੂਸ ਹੀ ਨਹੀਂ ਹੁੰਦਾ ਕੁੜੀ ਨੂੰ, ਉਹਨੂੰ ਲੱਗਦਾ ਕਿ ਇਹ ਸਾਰਾ ਕੁਛ ਮੇਰੇ ਪਿਆਰ 'ਚ ਹੀ ਕਰ ਰਿਹਾ ਮੇਰੇ ਨਾਲ, ਵੀ ਉਹ ਚਾਹੁੰਦਾ ਨਹੀਂ ਵੀ ਮੈਂ ਨੌਕਰੀ 'ਤੇ ਧੱਕੇ ਖਾਵਾਂ ਜਾਂ ਮੈਂ ਹਰੇਕ ਐਰੇ ਗੈਰੇ ਬੰਦੇ ਨੂੰ ਮਿਲਾਂ। ਅਤੇ ਉਹ ਇੱਦਾਂ ਉਹਦੇ ਸਾਹਮਣੇ ਮਤਲਬ ਬਣਾ ਦਿੰਦਾ ਵੀ ਤੇਰੇ ਮਾਂ ਪਿਓ ਮੇਰੀ ਇੱਜ਼ਤ ਨਹੀਂ ਕਰਦੇ, ਅਤੇ ਜਿਹੜੇ ਮੇਰੀ ਇੱਜ਼ਤ ਨਹੀਂ ਕਰਦੇ ਉਹਨਾਂ ਨੂੰ ਤੂੰ ਵੀ ਨਹੀਂ ਮਿਲਣਾ। ਮੈਨੂੰ ਇਹ ਕਹਾਣੀ ਉਵੇਂ ਲੱਗੀ, ਇਹ ਮੈਨੂੰ ਇਸ ਲਈ ਐਵੇਂ ਲੱਗੀ ਕਿ ਜਿਹੜਾ ਬੰਦਾ ਤੁਹਾਨੂੰ ਪਸੰਦ ਆ ਜਾਵੇ, ਕਈ ਵਾਰ ਤੁਹਾਨੂੰ ਉਹਦੀ ਭੈੜੀ ਤੋਂ ਭੈੜੀ ਚੀਜ਼ ਵੀ ਪਸੰਦ ਆ ਜਾਂਦੀ ਆ, ਹੈ ਨਾ। ਇੱਕ ਦਿਨ ਮੈਂ ਅਤੇ ਗਨੂਰ ਗੱਲਾਂ ਕਰਦੇ ਸੀ, ਉਹ ਮੈਨੂੰ ਕਹਿੰਦੀ ਕਿ ਕਈ ਵਾਰੀ ਜਿਵੇਂ ਮੈਂ ਉਹਦੇ ਨਾਲ ਆਤਮ ਹੱਤਿਆ 'ਤੇ ਗੱਲ ਕਰਦੀ ਸੀ, ਉਹ ਕਹਿੰਦੀ ਵੀ ਉਹ ਲੋਕ ਕਹਿੰਦੀ ਦੁਨੀਆ 'ਚ ਕਿੰਨੇ ਮਿਲੀਅਨ ਲੋਕ ਨੇ, ਤੁਸੀਂ ਕਿਸੇ ਇੱਕ ਬੰਦੇ ਲਈ ਕਿਵੇਂ ਮਰ ਸਕਦੇ ਹੋ, ਹੈ ਨਾ। ਅੱਜ ਕੱਲ੍ਹ ਦੇ ਬੱਚਿਆਂ ਦੀ ਇਹ ਸੋਚਣੀ ਆ। ਅਤੇ ਉਹ ਮੈਨੂੰ ਦੱਸਣ ਲੱਗ ਗਈ, ਕਹਿੰਦੀ ਵੀ ਇਹ ਮੂਰਖਤਾ ਹੈ ਕਹਿੰਦੀ ਕਿਸੇ ਇੱਕ ਬੰਦੇ ਲਈ ਮਰ ਜਾਣਾ, ਕਹਿੰਦੀ ਅਸਲ 'ਚ ਤੁਸੀਂ ਬੰਦੇ ਨੂੰ ਨਹੀਂ ਪਸੰਦ ਕਰ ਰਹੇ ਹੁੰਦੇ, ਤੁਸੀਂ ਉਹਦੀਆਂ ਆਦਤਾਂ ਨੂੰ ਪਸੰਦ ਕਰ ਰਹੇ ਹੁੰਦੇ ਹੋ, ਅਤੇ ਉਹੋ ਜਿਹੀਆਂ ਆਦਤਾਂ ਕਹਿੰਦੀ ਹਜ਼ਾਰਾਂ ਲੋਕਾਂ 'ਚ ਹੁੰਦੀਆਂ ਨੇ ਹੋਰ, ਹੈ ਨਾ। ਮਤਲਬ ਗੱਲ ਤਾਂ ਬੱਚੇ ਨੇ ਹੀ ਕੀਤੀ, ਪਰ ਮੈਨੂੰ ਵਾਕਈ ਮੈਨੂੰ ਸਮਝ ਆਈ ਉਸ ਗੱਲ ਦੀ
ਕਿ ਉਹ ਜੇ ਤਾਂ ਹੋਰ ਹਜ਼ਾਰਾਂ ਬੰਦੇ ਦੁਨੀਆ 'ਚ ਹੋਣਗੇ ਪਰ ਸਾਡੀ ਤਲਾਸ਼ ਇੱਕ ਜਗ੍ਹਾ 'ਤੇ ਖਤਮ ਹੋ ਜਾਂਦੀ ਹੈ ਨਾ। ਅਤੇ ਉਹ ਤਾਂ ਮੈਨੂੰ ਸੁਸਾਈਡ ਬਾਰੇ ਦੱਸਦੀ ਸੀ ਵੀ ਬੰਦਾ ਇੰਨਾ ਇਮੋਸ਼ਨਲ ਨਹੀਂ ਹੋਣਾ ਚਾਹੀਦਾ। ਅਤੇ ਐਵੇਂ ਇਹ ਚੀਜ਼ ਸੀਗੀ ਵੀ ਉਹਨੂੰ ਪਹਿਲਾ ਬੰਦਾ ਹੀ ਇੰਨਾ ਪਸੰਦ ਸੀ ਵੀ ਉਹਨੂੰ ਦੂਜਾ ਉਹ ਇੱਕ ਰੀਜ਼ਨ ਕਰਕੇ ਪਸੰਦ ਆ ਰਿਹਾ ਹੁੰਦਾ। ਇੱਕ ਇਹ ਗੱਲ ਕੁਦਰਤੀ ਵੀ ਹੈ ਵੀ ਜਿਵੇਂ ਹੁਣ ਆਪਾਂ ਵੇਖਦੇ ਹਾਂ ਵੀ ਜਿਹੜੀ ਚੀਜ਼ ਪਹਿਲੀ ਹੁੰਦੀ ਉਹ ਪਹਿਲੀ ਹੋਈ ਹੁੰਦੀ ਹੈ, ਪਹਿਲਾ ਰੰਗ ਪਹਿਲਾ ਹੀ। ਹਾਂ, ਜਿਵੇਂ ਹੁਣ ਨਰਿੰਦਰ ਕਪੂਰ ਸਾਹਿਬ ਨੇ ਵੀ ਕਈ ਵਾਰ ਦੱਸਦੇ ਹੁੰਦੇ ਆ ਵੀ ਪਹਿਲਾਂ ਤੁਸੀਂ ਜਦੋਂ ਦੂਸਰੀ ਔਰਤ ਜਾਂ ਦੂਸਰੇ ਮਰਦ ਨਾਲ ਰਹੋਗੇ ਤਾਂ ਬਦੋ ਬਦੀ ਪਹਿਲੇ ਨੇ ਤੁਹਾਡੇ ਵਿੱਚ ਆ ਖੜਨਾ, ਉਹਦੀਆਂ ਚੰਗਿਆਈਆਂ, ਉਹਦੀਆਂ ਉਹਦੇ ਨਾਲ ਚੰਗਾ ਸਮਾਂ ਬਿਤਾ, ਉਹ ਸਾਰਾ ਕੁਛ ਤੁਹਾਨੂੰ ਫਿਰ ਪਰੇਸ਼ਾਨ ਕਰਦਾ, ਉਹ ਤੁਹਾਨੂੰ ਕਿਤੇ ਦੁਰਾਹੇ 'ਤੇ ਲਿਆ ਕੇ ਫਿਰ ਖੜਾ ਕਰ ਦਿੰਦਾ। ਇਹ ਕੁਦਰਤੀ ਹੈ। ਸਹੀ ਗੱਲ ਹੈ। ਤੇ ਤੀਜੀ ਕਹਾਣੀ ਮੈਨੂੰ ਸੋਹਣੀ ਲੱਗੀ ਸੀ ਜੋਤੀ। ਜੋਤੀ ਪੜ੍ਹ ਕੇ ਮੈਨੂੰ ਸਰਗੀ ਹੁਣਾਂ ਦੀ ਕਹਾਣੀ ਰੋਡ ਯਾਦ ਆ ਗਈ। ਹੈ ਨਾ, ਸਿਮੀਲਰ ਹੈ ਨਾ ਕਨਸੈਪਟ, ਜਿਵੇਂ ਵੀ ਚਲੋ ਉਹਦਾ ਥੋੜ੍ਹਾ ਜਿਹਾ ਵੱਖਰਾ ਹੈ ਕਿ ਉਹ ਇੱਕ ਐਵੇਂ ਦੀ ਕੁੜੀ ਹੁੰਦੀ ਆ ਜਿਹੜੀ ਜਦੋਂ ਦਿੱਲੀ ਰੇਪ ਕੇਸ ਬਾਰੇ ਪੜ੍ਹਦੀ ਆ, ਹੈ ਨਾ, ਤਾਂ ਉਹਨੂੰ ਮਤਲਬ ਉਹਦੇ ਮਨ 'ਚ ਉਹ ਚੀਜ਼ ਕਰਕੇ ਜਿਵੇਂ ਉਹ ਇੱਕ ਡਰ ਜਿਹਾ ਸੀ ਅਤੇ ਉਹਨੂੰ ਐਵੇਂ ਉਹ ਡੋਰ ਤੋਂ ਡਰ ਲੱਗਦਾ ਜਿਹੜੀ ਪਤੰਗ ਵਾਲੀ ਹੁੰਦੀ ਆ ਨਾ, ਵੀ ਜਿਵੇਂ ਮੈਨੂੰ ਵੀ ਲੱਗਦਾ ਜਦੋਂ ਆਹ ਪਤੰਗ ਚੜਾਉਂਦੇ ਨੇ ਲੋਕ, ਮੈਂ ਘਰਦਿਆਂ ਨੂੰ ਸਾਰਿਆਂ ਨੂੰ ਕਹਿਣ ਲੱਗ ਜਾਂਦੀ ਹਾਂ ਵੀ ਸਕੂਟਰ 'ਤੇ ਨਾ ਜਾਇਓ, ਹੈ ਨਾ, ਕਿਉਂਕਿ ਆਪਾਂ ਕਿੰਨੇ ਉੱਦਾਂ ਦੇ ਇੰਸੀਡੈਂਟ ਪੜ੍ਹਦੇ ਹਾਂ। ਅਤੇ ਇੱਕ ਵਾਰੀ ਮੈਂ ਕਾਲਜ ਜਾਂਦੀ ਰਿਕਸ਼ੇ ਤੋਂ ਡਿੱਗ ਗਈ ਸੀ ਅਤੇ ਮੇਰੇ ਪੈਰ 'ਤੇ ਬਹੁਤ ਜ਼ਿਆਦਾ ਸੱਟ ਲੱਗੀ। ਮੈਨੂੰ ਯਾਦ ਆ ਵੀ ਮੈਂ ਕਿੰਨੇ ਸਾਲ ਰਿਕਸ਼ੇ 'ਤੇ ਨਹੀਂ ਬੈਠੀ। ਅਤੇ ਫਿਰ ਉਸ ਤੋਂ ਬਾਅਦ ਮੈਂ ਤਾਂ ਗਨੂਰ ਡਿੱਗੀਆਂ ਦੁਬਾਰਾ ਜਦੋਂ ਮੈਂ, ਅਤੇ ਉਸ ਤੋਂ ਬਾਅਦ ਅੱਜ ਤੱਕ ਮੈਂ ਰਿਕਸ਼ੇ 'ਤੇ ਨਹੀਂ ਬੈਠੀ। ਮੈਨੂੰ ਐਂ ਲੱਗਦਾ ਵੀ ਰਿਕਸ਼ਾ ਕਦੇ ਵੀ ਪਲਟ ਸਕਦਾ, ਹੈ ਨਾ। ਅਤੇ ਮੇਰੇ ਪਿੰਡ ਜਿਵੇਂ ਘਰ ਤੋਂ ਬਾਹਰ ਨਿਕਲਦੀ ਨਹਿਰ ਆ, ਅਤੇ ਜਦੋਂ ਅਸੀਂ ਛੋਟੇ ਹੁੰਦੇ ਸੀ ਉੱਥੋਂ ਇੰਨੇ ਜ਼ਿਆਦਾ ਸੱਪ ਆਈ ਜਾਇਆ ਕਰਨੇ, ਸੱਪ ਮੈਨੂੰ ਮਤਲਬ ਨਹਿਰ ਤੋਂ ਹੀ ਇੰਨਾ ਡਰ ਲੱਗਦਾ, ਮੈਨੂੰ ਹਰ ਜਗ੍ਹਾ ਜਿੱਥੇ ਪਾਣੀ ਹੋਵੇ ਮੈਨੂੰ ਉਸ ਚੀਜ਼ ਤੋਂ ਡਰ ਲੱਗਦਾ। ਅਤੇ ਐਵੇਂ ਮੈਨੂੰ ਆਹ ਕਹਾਣੀ ਜੋਤੀ ਲੱਗੀ ਵੀ ਉਹਨੂੰ ਮਤਲਬ ਕਿੰਨੀ ਛੋਟੀ ਉਮਰ 'ਚ ਕੁੱਤੇ ਨੇ ਵੱਢਿਆ ਸੀਗਾ, ਅਤੇ ਉਹਨੂੰ ਮਤਲਬ ਹਰ ਕੁੱਤੇ ਨੂੰ ਦੇਖ ਕੇ ਘਬਰਾਹਟ ਹੋਣ ਲੱਗ ਗਈ, ਹੈ ਨਾ। ਪਰ ਕਹਾਣੀ ਦਾ ਐਂਡ ਬਹੁਤ ਬਹੁਤ ਸੋਹਣਾ ਕੀਤਾ। ਦੱਸੋ ਡਿਟੇਲ 'ਚ ਤੁਸੀਂ, ਨਹੀਂ ਇਹ ਤੁਸੀਂ ਦੱਸੋ, ਤੁਸੀਂ ਜ਼ਿਆਦਾ ਸੋਹਣਾ। ਨਹੀਂ ਇਹ ਤੁਸੀਂ ਦੱਸੋ ਐਂਡ, ਜਿਵੇਂ ਕਹਾਣੀ ਸੀਗੀ ਵੀ ਜਦੋਂ ਉਹਨੂੰ ਹਰੇਕ ਕੁੱਤੇ ਤੋਂ ਡਰ ਲੱਗਦਾ ਅਤੇ ਉਹਦੀ ਮਾਂ ਨੂੰ ਕੁੱਤਿਆਂ ਨਾਲ ਕਿੰਨਾ ਪਿਆਰ ਹੁੰਦਾ, ਅਤੇ ਇੱਕ ਘਰ 'ਚ ਇੱਕ ਕੁੱਤੀ ਪਾਲ ਲੈਂਦੀ ਆ, ਮਤਲਬ ਨਾ ਉਹਦਾ ਨਾਮ ਹੁੰਦਾ ਜੋਤੀ, ਵੀ ਉਹ ਕੁੜੀ ਜਿੰਨਾ ਚਿਰ ਘਰ 'ਚ ਹੁੰਦੀ ਆ ਉਨਾ ਚਿਰ ਹਦਾਇਤ ਹੁੰਦੀ ਆ ਵੀ ਉਹਨੂੰ ਖੋਲ੍ਹਣਾ ਨਹੀਂ ਹੈਗਾ, ਹੈ ਨਾ। ਅਤੇ ਉਹਦੇ ਕਮਰੇ ਤੋਂ ਵੀ ਦੂਰ ਬੰਨਦੇ ਨੇ ਉਹਨੂੰ, ਫਿਰ ਜਦੋਂ ਵਿਆਹੀ ਵੀ ਜਾਂਦੀ ਆ, ਵਿਆਹ ਕੇ ਵੀ ਜਦੋਂ ਕਦੇ ਪੇਕੇ ਆਉਂਦੀ ਆ ਉਹ ਤੋਂ ਵੀ ਉਦੋਂ ਦੂਰ ਹੀ ਰੱਖਦੇ ਨੇ ਉਹਦੇ ਤੋਂ। ਫਿਰ ਉਹਦੇ ਬੱਚਾ ਹੁੰਦਾ, ਉਹ ਆਪਣੇ ਬੱਚੇ ਨੂੰ 40 ਦਿਨਾਂ ਦਾ ਕਰਕੇ ਵਾਪਸ ਮੁੜ ਜਾਂਦੀ ਆ ਵੀ, ਕਿਉਂਕਿ ਉਹਨੂੰ ਉਹ ਕੁੱਤੇ ਤੋਂ ਹੀ ਘਬਰਾਹਟ ਹੋ ਜਾਂਦੀ ਆ ਦੇਖ ਦੇਖ ਕੇ, ਹੈ ਨਾ। ਫਿਰ ਜਦੋਂ ਅਖੀਰ 'ਤੇ ਮਤਲਬ ਉਹ ਕਿੰਨੇ ਸਾਰੇ ਕਤੂਰਿਆਂ ਨੂੰ, ਹੈ ਨਾ, ਉਹ ਜਨਮ ਦਿੰਦੀ ਆ, ਅਤੇ ਫਿਰ ਉਹਦੇ 'ਚੋਂ ਇੱਕ ਕਤੂਰਾ ਬਹੁਤ ਸੀਰੀਅਸ ਹੋ ਜਾਂਦਾ, ਅਤੇ ਉਹ ਮਹਿਸੂਸ ਕਰਦੀ ਆ ਵੀ ਇਹਦੇ 'ਚ ਤਾਂ ਆਮ ਮਾਵਾਂ 'ਚ ਕੋਈ ਫਰਕ ਨਹੀਂ ਲੱਗਾ, ਹੈ ਨਾ, ਉਹ ਕਿਵੇਂ ਉਹਦੇ ਲਈ ਬਿਲਕਦੀ ਆ, ਤੜਫਦੀ ਆ। ਅਤੇ ਉਹ ਫਿਰ ਉਹਨੂੰ ਮਤਲਬ ਉਹਨੂੰ ਐਂ ਲੱਗਦਾ ਵੀ ਇਹ 'ਚ ਜਮੇ ਇੱਕ ਮਾਂ ਵਰਗੀ ਤਕਲੀਫ ਆ। ਉਹ ਫਿਰ ਜਦੋਂ ਅਖੀਰ 'ਤੇ, ਹੈ ਨਾ, ਉਹਨੂੰ ਕਲਾਵੇ 'ਚ ਲੈਂਦੀ ਆ ਫਿਰ ਰੋਂਦੀ ਆ, ਮੈਨੂੰ ਐਂ ਲੱਗਿਆ ਜਿਵੇਂ ਉਹ ਬਿਲਕੁਲ ਸਰਗੀ ਉਹਨਾਂ ਦੀ ਕਹਾਣੀ ਸੀਗੀ, ਜਿਵੇਂ ਵੀ ਉਹਨੇ ਭਗਾ ਕੇ ਬਾਹਰ ਮਾਰੀ ਸੀਗੀ ਡੋਰ, ਹੈ ਨਾ, ਅਤੇ ਉਹਦਾ ਮਨ 'ਚੋਂ ਦੂਰ ਹੋ ਗਈ ਉਹ ਚੀਜ਼, ਉਹ ਭਰਮ, ਹੈ ਨਾ। ਅਤੇ ਵੀ ਨਹੀਂ, ਡੋਰ ਨਹੀਂ ਸੀ, ਰੋਡ, ਹਾਂ, ਡੋਰ ਇਹ ਸੀ ਕਿ ਉਹਨਾਂ ਨੇ ਮੈਨੂੰ ਗੱਲ ਦੱਸੀ ਸੀ ਕਿ ਉਹਨਾਂ ਨੂੰ ਕੋਈ ਜਾਣਕਾਰ ਕੁੜੀ ਨੇ ਕਿਹਾ ਸੀ ਵੀ ਦੀਦੀ ਮੈਨੂੰ ਡੋਰ ਤੋਂ ਬਹੁਤ ਡਰ ਲੱਗਦਾ, ਅਤੇ ਫਿਰ ਉਹ ਕੁੜੀ ਨੇ ਵੀ ਡੋਰ ਬਾਹਰ ਸੁੱਟੀ ਸੀਗੀ, ਹੈ ਨਾ, ਉਹਨਾਂ ਨੇ ਇੰਟਰਵਿਊ 'ਚ ਇਹ ਗੱਲ ਕੀਤੀ ਸੀਗੀ। ਅਤੇ ਵੀ ਉਵੇਂ ਇਹ ਕੁੜੀ ਨੇ ਜਦੋਂ ਉਹਨੂੰ ਕਲਾਵੇ 'ਚ ਲਿਆ, ਹੁਣ ਮੈਂ ਜਦੋਂ ਮੇਰੀ ਮੈਰਿਜ ਹੋਈ ਹੈ ਨਾ, ਸਾਡੇ ਘਰ ਕੁੱਤਾ ਰੱਖਿਆ ਸੀਗਾ, ਸੁਲਤਾਨ ਸੀ ਨਾ ਉਹਦਾ, ਬੜਾ ਪਿਆਰਾ ਸੀਗਾ, ਚਿੱਟੇ ਰੰਗ ਦਾ, ਵਾਲ ਨਹੀਂ ਹੁੰਦੇ ਜਿਹਦੇ ਬਹੁਤ, ਅੱਖਾਂ ਵੀ ਲੂ, ਇਕੱਲੀਆਂ ਅੱਖਾਂ ਦਿਖਦੀਆਂ ਹੁੰਦੀਆਂ ਥੋੜ੍ਹੀਆਂ ਥੋੜ੍ਹੀਆਂ, ਉਹ ਨਸਲ ਸੀਗੀ, ਮੈਨੂੰ ਭੁੱਲ ਗਿਆ ਹੁਣ। ਅਤੇ ਪਰ ਮੈਨੂੰ ਕੁੱਤਿਆਂ ਤੋਂ ਬੜਾ ਡਰ ਲੱਗਦਾ ਸੀ ਅਤੇ ਮੈਨੂੰ ਬਹੁਤਾ ਚੰਗਾ ਵੀ ਨਹੀਂ ਸੀ ਲੱਗਦਾ ਹੁੰਦਾ। ਅਤੇ ਮੇਰੇ ਹਸਬੈਂਡ ਨੇ ਕਹਿਣਾ, ਇਹਨਾਂ ਨੇ ਸਕੂਲੋਂ ਆਉਂਦੇ ਜਦੋਂ ਡਿਊਟੀ ਤੋਂ ਆਉਂਦੇ ਉਹਦੇ ਨਾਲ ਖੇਡਦੇ, ਮੇਰੇ ਮਦਰ ਇਨ ਲਾ ਤਾਂ ਉਹਨੂੰ ਬੈੱਡ 'ਤੇ ਬਿਠਾ ਲੈਂਦੇ ਸੀ ਨਾਲ, ਉਹਨਾਂ ਦੀ ਰਜਾਈ ਦੇ ਉੱਤੇ ਬੈਠਾ ਰਹਿੰਦਾ ਸੀ, ਅਤੇ ਮੈਨੂੰ ਥੋੜ੍ਹੀ ਹਲਕਤ ਆਇਆ ਕਰੇ, ਮੈਂ ਨਹੀਂ ਸੀ ਉਹਨੂੰ ਮਤਲਬ ਚੰਗਾ ਨਹੀਂ ਸੀ ਲੱਗਦਾ ਮੈਨੂੰ, ਮੇਰੇ ਕਈ ਵਾਰੇ ਡਾਂਟ ਵੀ ਪੈ, ਡਾਂਟ ਤਾਂ ਨਹੀਂ ਖੈਰ ਉਹ ਕਹਿੰਦੇ ਹੁੰਦੇ ਸੀਗੇ ਵੀ ਤੂੰ ਕਿਹੋ ਜਿਹੀ ਹੈ, ਤੂੰ ਇਹ ਵਿਚਾਰਾ ਮਾਸੂਮ ਹੈ, ਤੂੰ, ਤੈਨੂੰ ਇਹ ਚੰਗਾ ਨਹੀਂ ਲੱਗਦਾ। ਅਤੇ ਇੱਕ ਵਾਰੀ ਮੈਂ ਘਰ ਕੋਈ ਵੀ ਨਾ, ਸਾਰੇ ਹੈ ਗਏ ਹੋਏ, ਅਤੇ ਮੈਨੂੰ ਰਾਤ ਨੂੰ ਨਾ ਇਕੱਲੀ ਰਹਿਣਾ ਪਿਆ ਉਸ ਰਾਤ ਘਰ, ਅਤੇ ਉਦੋਂ ਸੁਲਤਾਨ ਅਤੇ ਮੈਂ ਸੀ। ਤੁਸੀਂ ਮੰਨਣਾ ਨਹੀਂ ਕਿ ਮੈਨੂੰ ਉਹਦਾ ਇੱਕ ਉਹਦਾ ਜਾਨਵਰ ਦਾ, ਮਾਸੂਮ ਦਾ, ਉਹਦਾ ਮੈਨੂੰ ਇੰਨਾ ਸਹਾਰਾ, ਅਤੇ ਮੈਂ ਉਹਦੇ ਨਾਲ ਗੱਲਾਂ ਕਰੀ ਗਈ ਦੇਰ ਰਾਤ ਤੱਕ। ਸੁਲਤਾਨ ਆਪਾਂ ਆ ਜਾ, ਆਪਾਂ ਕੀ ਖਾਣਾ, ਤੂੰ ਤੂੰ ਆਹ ਖਾਏਗਾ ਜਾਂ ਇਹ, ਮਤਲਬ ਫਿਰ ਮੈਨੂੰ ਅਹਿਸਾਸ ਹੋਇਆ, ਮੈਂ ਕਿਹਾ ਵੀ ਨਹੀਂ, ਜਾਨਵਰ ਤੁਹਾਡੇ ਨਾਲ ਬਹੁਤ ਮਿੱਤਰਤਾ,
ਇਹਨਾਂ ਦੀ ਹੁੰਦੀ ਆ, ਹੋ ਸਕਦੀ ਆ, ਇਹ ਤਾਂ ਵਫ਼ਾਦਾਰ ਵੀ ਬਹੁਤ ਹੁੰਦੇ ਆ ਜੇ ਆਪਾਂ ਪਿਆਰ ਕਰੀਏ, ਫਿਰ ਮੈਨੂੰ ਵੀ ਮਹਿਸੂਸ ਹੋ। ਤਾਂ ਕਹਾਣੀ ਪੜ੍ਹ ਕੇ ਮੈਨੂੰ ਲੱਗਿਆ ਵੀ ਵਾਕਈ ਜਾਨਵਰ ਕੁਛ ਜਾਨਵਰ ਦਿਨ ਪਹਿਲਾਂ ਮੈਂ ਇੱਕ ਛੋਟੀ ਜਿਹੀ ਚੀਜ਼ ਲਿਖੀ ਸੀ ਨਾ ਫੇਸਬੁੱਕ, ਹਾਂ ਬਿੱਲੇ ਵਾਲੀ, ਤੇ ਮੈਨੂੰ ਨਾ ਇਹ ਕਹਾਣੀ ਮਤਲਬ ਮੈਨੂੰ ਚੰਗੀ ਲੱਗੀ। ਮੈਂ ਬਹੁਤ ਸਾਲ ਪਹਿਲਾਂ ਇੱਕ ਜਗਬਾਣੀ 'ਚ ਇੱਕ ਕਹਾਣੀ ਲਿਖੀ ਸੀਗੀ, ਉਹ ਕਹਾਣੀ ਮੈਂ ਸ਼ੁਰੂ ਹੀ ਐਂ ਕੀਤੀ ਸੀ ਵੀ ਕਿਸੇ ਨਾ ਚਿੜੀ ਦੇ ਬੱਚਿਆਂ ਨੂੰ ਬਿੱਲੀ ਖਾ ਜਾਂਦੀ ਹੈ। ਸਾਡੇ ਘਰੇ ਨਾ ਉਹ ਛੋਟਾ ਜਿਹਾ ਇੱਕ ਦਰਖਤ ਜਿਹਾ ਸੀਗਾ, ਹੈ ਬੂਟਾ, ਉਹਦੇ 'ਤੇ ਆਲਣਾ ਸੀਗਾ, ਅਤੇ ਉਹ ਅਸੀਂ ਸਵੇਰੇ ਇੱਕ ਦਿਨ ਦੇਖਿਆ ਵੀ ਉਹ ਬਿੱਲੀ ਖਾ ਗਈ ਹੈ ਨਾ ਚਿੜੀ ਦੇ ਬੱਚੇ, ਅਤੇ ਉਹ ਚਿੜੀ ਕਦੀ ਇੱਧਰ ਉੱਠੀ ਜਾਵੇ ਕਦੀ ਇੱਧਰ ਉੱਠੀ ਜਾਵੇ। ਫਿਰ ਮੈਂ ਉਹਨੂੰ ਜੋੜ ਕੇ ਨਾ ਇੱਕ 47 'ਤੇ ਕਹਾਣੀ ਲਿਖੀ ਜਿਹੜੀ ਮੈਨੂੰ ਕਿਸੇ ਨੇ ਸੁਣਾਈ ਸੀਗੀ ਵੀ ਕੋਈ ਬਜ਼ੁਰਗ ਆ ਉਹਦੀਆਂ 2 ਕੁੜੀਆਂ ਮਰ ਜਾਂਦੀਆਂ ਨੇ 47 'ਚ, ਅਤੇ ਉਹਨੂੰ ਐਂ ਲੱਗਦਾ ਵੀ ਚਿੜੀ ਅਤੇ ਉਹਦੇ 'ਚ ਕੋਈ ਫਰਕ ਨਹੀਂ, ਜਿਵੇਂ ਉਹ ਬਿਲਕਦੀ ਪਈ ਆ ਵੀ ਮੈਂ ਵੀ ਉਵੇਂ ਆਪਦੇ ਬੱਚਿਆਂ ਲਈ ਬਿਲਕੀ, ਹੈ ਨਾ। ਅਤੇ ਇਹ ਗੱਲ ਸੱਚੀ ਹੈ ਵੀ ਜਾਨਵਰ ਨਾ ਇਨਸਾਨ ਨਾਲੋਂ ਵਾਕਈ ਜ਼ਿਆਦਾ ਵਫ਼ਾਦਾਰ ਆ ਉਹ ਤੁਹਾਡੇ, ਮਤਲਬ ਉਹਨੂੰ ਤੁਹਾਡੇ ਨਾਲ, ਮੈਂ ਜਿਵੇਂ ਲਿਖਿਆ ਸੀ ਉਸ ਇੱਕ ਆਰਟੀਕਲ ਦੇ ਅਖੀਰ 'ਚ ਜਿਹੜਾ ਉਸ ਦਿਨ ਮੈਂ ਉਹਦੇ ਲਈ ਬਿੱਲੇ ਲਈ ਲਿਖਿਆ ਸੀ ਕਿ ਉਹਨੂੰ ਅਸਲ 'ਚ ਤੁਸੀਂ ਜੋ ਮਰਜ਼ੀ ਦੱਸ ਦੋਗੇ ਉਹ ਐਂ ਹੁੰਦਾ ਵੀ ਜਿਵੇਂ ਆਪਦੀਆਂ ਤੁਸੀਂ ਆਪਣੇ ਢਿੱਡ 'ਚ ਹੀ ਪਾ ਲਈਆਂ, ਹੈ ਨਾ, ਉਹ ਜਾ ਕੇ ਕਿਸੇ ਤੀਜੇ ਕੋਲ ਨਹੀਂ ਕਹਿ ਸਕਦਾ, ਉਹ ਤੁਹਾਡੀ ਗੱਲ ਨੂੰ ਮਸਾਲਾ ਲਾ ਕੇ ਕਿਸੇ ਕੋਲ ਸੁਣਾ ਨਹੀਂ ਸਕਦਾ, ਹੈ ਨਾ। ਅਤੇ ਮੈਂ ਕਈ ਵਾਰੀ ਜਿਵੇਂ ਮੈਂ ਬਾਹਰ ਬੈਠੀ ਹੁੰਦੀ ਹਾਂ ਉਹ ਮੇਰੇ ਕੋਲ ਬੈਠਾ ਹੋਊਗਾ, ਮੈਨੂੰ ਵੀ ਐਂ ਲੱਗਦਾ ਹੁੰਦਾ ਵੀ ਇਹਦੇ ਨਾਲ ਜੋ ਮਰਜ਼ੀ ਗੱਲਾਂ ਕਰੀ ਜਾਓ। ਅਤੇ ਮਾਰੀਆ ਕਿਵੇਂ ਲੱਗੀ ਤੁਹਾਨੂੰ? ਮਾਰੀਆ ਕਹਾਣੀ ਵੀ ਸੋਹਣੀ ਆ, ਉਹਦੇ 'ਚ ਵੀ ਇਹੀ ਆ ਗਿਆ ਕਿ ਉਹਨੂੰ ਹਾਂ ਮੁੜ ਮੁੜ ਕੇ ਉਹ ਪਹਿਲਾਂ ਹੀ ਪਸੰਦ ਆਉਂਦਾ। ਤੁਸੀਂ ਪੜ੍ਹੀ ਹੋਣੀ ਆ? ਹਾਂਜੀ, ਮੈਨੂੰ ਸੋਹਣੀ ਲੱਗੀ। ਜਿਵੇਂ ਇੱਕ ਇਹ 'ਚ ਇਹਨਾਂ ਨੇ ਗੱਲ ਕਹੀ ਆ ਵੀ ਉਹਦੀ ਮਾਂ ਬਹੁਤ ਛੋਟੀ ਉਮਰ 'ਚ ਮਰ ਗਈ ਅਤੇ ਉਹਨੂੰ ਮੁੜ ਕੇ ਸਲੀਕਾ ਹੀ ਨਹੀਂ ਆਇਆ ਵੀ ਜਿਹੜਾ ਉਹਨੂੰ ਔਰਤਾਂ ਵਰਗਾ ਸਲੀਕਾ ਸਿਖਾ ਸਕੇ। ਇੱਕ ਉਹ ਕਿ ਉਹਦੇ ਫਾਦਰ ਨੇ ਉਹ ਤੋਂ 3 ਵਾਅਦੇ ਲਏ ਸੀ, ਉਹ ਜਦੋਂ ਹੀ ਉਹਦੀ ਲਾਈਫ 'ਚ ਕੋਈ ਮੁੰਡਾ ਆਉਂਦਾ ਜਿਹਦੇ ਬਾਰੇ ਉਹ ਸੋਚ ਸਕਦੀ ਕਿ ਮੈਂ ਇਹਦੇ ਨਾਲ ਵਿਆਹ ਕਰਾ ਸਕਦੀ ਹਾਂ, ਅਤੇ ਉਹ ਉਹਦੇ ਉਹੀ 3 ਵਾਅਦੇ ਫਾਦਰ ਦੇ ਉਹਦੇ ਅੱਗੇ ਆ ਜਾਂਦੇ, ਅਤੇ ਉਹ ਹਰ ਵਾਰ ਫਿਰ ਉਹ ਫੈਸਲਾ ਕਰਨ ਤੋਂ ਖੁੰਝ ਜਾਂਦੀ। ਇਹਦੇ 'ਚ ਇਹ ਵੀ ਹੈ ਕਿ ਜਿੱਦਾਂ ਪੇਰੈਂਟਸ ਨੂੰ ਇੱਦਾਂ ਦੀਆਂ ਰਿਸਟ੍ਰਿਕਸ਼ਨਸ ਨਹੀਂ ਲਾਉਣੀਆਂ ਚਾਹੀਦੀਆਂ, ਹੈ ਨਾ। ਜਦੋਂ ਤੁਹਾਡੇ ਬੱਚੇ ਵੱਧ ਰਹੇ ਆ, ਵੱਡੇ ਹੋ ਰਹੇ ਆ, ਅਤੇ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਫੈਸਲੇ ਕਰਨ ਜੋਗੇ ਉਹਨਾਂ ਨੂੰ ਹੋਣੇ ਚਾਹੀਦਾ, ਅਤੇ ਇਹ ਚੀਜ਼ ਵੀ ਇਹਨਾਂ ਨੇ ਦੱਸੀ। ਜਿਵੇਂ ਆਪਾਂ ਪਿਛਲੀ ਵਾਰੀ ਤ੍ਰਿਪਤਾ ਕੇ ਸਿੰਘ ਹੋਣਾਂ ਦੀ ਕਿਤਾਬ ਕੀਤੀ ਸੀ, ਉਹਦੇ 'ਚ ਵੀ ਇੱਕ ਇਹੋ ਜਿਹੀ ਕਹਾਣੀ ਸੀ, ਹੈ ਨਾ, ਕਿ ਉਹ ਮਤਲਬ ਵਿਆਹ ਦੀ ਉਮਰ ਤੋਂ ਕੁੜੀ ਖੁੰਝ ਜਾਂਦੀ ਆ, ਉਹੀ ਸ਼ਾਇਦ ਉਹਦੇ ਮਾਂ ਪਿਓ ਦੀਆਂ ਹਦਾਇਤਾਂ ਐਵੇਂ ਦੀਆਂ ਸੀਗੀਆਂ, ਜਾਂ ਉਹਨੂੰ ਲੱਗਦਾ ਸੀ ਵੀ ਘਰ ਦੀ ਪੂਰੀ ਜ਼ਿੰਮੇਵਾਰੀ ਮੇਰੇ 'ਤੇ, ਹੈ ਨਾ। ਅਤੇ ਫਿਰ ਮੁੜ ਕੇ ਉਹ ਕਿਸੇ ਨਾਲ ਮਤਲਬ ਸਾਰੀ ਜ਼ਿੰਦਗੀ ਐਡਜਸਟ ਤਾਂ ਨਹੀਂ ਹੋਈ, ਪਰ ਉਹਦੇ ਅੰਦਰ ਉਹ ਇੱਛਾ ਰਹੀ। ਜਿਵੇਂ ਇਹਦੀ ਸਹੇਲੀ ਮਾਰੀਆ ਦੀ ਅਖੀਰ 'ਤੇ ਉਹਨੂੰ ਕਹਿੰਦੀ ਆ ਵੀ ਤੈਨੂੰ ਇੱਕ ਸਾਥੀ ਦੀ ਲੋੜ ਆ ਜ਼ਿੰਦਗੀ 'ਚ, ਹੈ ਨਾ, ਵੀ ਉਹ ਕਿੰਨੇ ਦੋਸਤਾਂ ਨੂੰ ਮਿਲਦੀ ਆ, ਕਿੰਨਿਆਂ ਨਾਲ ਹੱਸਦੀ ਆ, ਕਿੰਨਿਆਂ ਮਤਲਬ ਕਿੰਨਾ ਉਹਦਾ ਵੀ ਲਾਈਫ ਸਟਾਈਲ ਵਧੀਆ, ਉਹ ਇੱਕ ਐਡਾ ਵੱਡਾ ਸਕੂਲ ਚਲਾਉਂਦੀ ਆ, ਪਰ ਫਿਰ ਵੀ ਉਹਨੂੰ ਸਾਰਾ ਕੁਛ ਹੁੰਦੇ ਵੀ ਜ਼ਿੰਦਗੀ 'ਚ ਇੱਕ ਕਮੀ ਮਹਿਸੂਸ ਹੁੰਦੀ ਆ ਵੀ ਜੇ ਤੁਹਾਡੇ ਨਾਲ ਤੁਹਾਡੇ ਮਤਲਬ ਤੁਹਾਡਾ ਪਾਰਟਨਰ ਨਹੀਂ ਹੈਗਾ, ਜਾਂ ਇੱਕ ਸਹੀ ਉਮਰ 'ਚ ਤੁਹਾਡਾ ਕੋਈ ਵਿਆਹ ਨਹੀਂ ਹੋਇਆ, ਜਾਂ ਹੈ ਨਾ, ਵੀ ਉਹ ਚੀਜ਼ ਵੀ ਸਾਰੀ ਉਮਰ ਤੁਹਾਨੂੰ ਇੱਕ ਭਟਕਣਾ 'ਚ ਪਾ ਦਿੰਦੀ ਆ। ਬਿਲਕੁਲ, ਮੈਨੂੰ ਯਾਦ ਹੈ ਮੇਰੇ ਮਾਸੀ ਜੀ ਦੇ ਇੱਕ ਨਨਾਣ ਸੀਗੇ, ਉਹਨਾਂ ਨੇ ਵਿਆਹ ਨਹੀਂ ਸੀ ਕਰਾਇਆ ਸਾਰੀ ਉਮਰ, ਅਤੇ ਜਦੋਂ ਰਿਟਾਇਰ ਹੋਏ ਤਾਂ ਮਾਸੀ ਜੀ ਉਹਨਾਂ ਦੇ ਪਿੰਡ ਆ ਗਏ, ਹੈ ਨਾ, ਇਹਨਾਂ ਕੋਲ ਰਹੇ, ਤਾਂ ਮੇਰੇ ਮਾਸੀ ਹਮੇਸ਼ਾ ਗੱਲ ਕਰਦੇ ਹੁੰਦੇ ਸੀ, ਕਹਿੰਦੇ ਵੀ ਚਾਹੇ ਮੇਰੇ ਬੱਚੇ ਮਤਲਬ ਭਤੀਜੇ ਭਤੀਜੀਆਂ ਉਹਦੀ ਜਿੰਨੀ ਮਰਜ਼ੀ ਖਿਆਲ ਕਰ ਲੈਣ, ਮੈਂ ਉਹਦੀ ਭਰਜਾਈਆਂ ਜਿੰਨਾ ਮਰਜ਼ੀ ਖਿਆਲ ਕਰ ਲਾਂ, ਕਹਿੰਦੇ ਪਰ ਫਿਰ ਵੀ ਜੋ ਉਹਦੇ ਟੱਬਰ ਨੇ ਕਰਨਾ ਸੀ ਅਸੀਂ ਉਹ ਨਹੀਂ ਕਰ ਸਕਦੇ। ਕਦੇ ਕਦੇ ਮੈਨੂੰ ਲੱਗਦਾ ਤੁਹਾਡੀ ਮਾਨਸਿਕਤਾ ਨੂੰ ਵੀ ਰਜਾਉਂਦਾ ਤੁਹਾਡਾ ਆਪਣਾ ਟੱਬਰ, ਹੈ ਨਾ, ਵੀ ਕੇਅਰ ਤਾਂ ਕਈਆਂ ਦੀ ਨੌਕਰ ਵੀ ਬਹੁਤ ਕਰਦੇ ਨੇ, ਕਈਆਂ ਕੋਲ ਪੈਸਾ ਵੀ ਬਹੁਤ ਹੁੰਦਾ, ਪਰ ਫਿਰ ਵੀ ਲੱਗਦਾ ਜ਼ਿੰਦਗੀ 'ਚ ਕੁਛ ਨਹੀਂ। ਸ਼ਾਇਦ ਉਹ ਮੈਨੂੰ ਲੱਗਦਾ ਉਹੀ ਹੁੰਦਾ ਵੀ ਤੁਹਾਡੇ ਆਪਣੇ ਨਹੀਂ ਹੁੰਦੇ ਤੁਹਾਡੇ ਕੋਲ, ਹੈ ਨਾ। ਅਤੇ ਸੋਹਣੀ ਕਹਾਣੀ ਸੀਗੀ ਮਾਰੀਆ, ਮੈਨੂੰ ਮਤਲਬ ਥੋੜ੍ਹਾ ਜਿਹਾ ਮੈਨੂੰ ਇਹ ਸੀਗਾ, ਮੈਨੂੰ ਇਹਨਾਂ ਦੇ ਕਰੈਕਟਰ ਨਹੀਂ ਯਾਦ ਰਹੇ, ਫਿਰ ਇਹ ਥੋੜ੍ਹਾ ਜਿਹਾ ਇਹਨਾਂ ਨੇ, ਹਾਂ ਇਹਨਾਂ ਨੇ ਉੱਦਾਂ ਦੇ ਨਾਂ ਵਰਤੇ, ਹੈ ਨਾ। ਚਲੋ, ਆਪਣਾ ਤਾਂ ਮਕਸਦ ਇਹੀ ਹੁੰਦਾ ਕਿ ਕਹਾਣੀ ਦੇ ਥੀਮ 'ਤੇ ਗੱਲ ਕਰੀਏ ਆਪਾਂ, ਹੈ ਨਾ। ਅਤੇ ਬਹੁਤ ਸੋਹਣੀ ਇਹਨਾਂ ਨੇ ਕਹਾਣੀਆਂ ਲਿਖੀਆਂ ਨੇ, ਬਹੁਤ ਸਿੰਪਲ ਜਿਹੇ ਨੇ, ਫੇਸਬੁੱਕ 'ਤੇ ਕਦੀ ਕਦੀ ਆਉਂਦੇ ਆ, ਵੈਸੇ ਹੈਗੇ ਨੇ ਪਰ ਬਹੁਤੇ ਐਕਟਿਵ ਨਹੀਂ, ਹੁਣ ਉਮਰ ਵੀ ਕਾਫੀ ਹੋ ਗਈ ਇਹਨਾਂ ਦੀ। ਇਹਨਾਂ 'ਚ ਮੈਨੂੰ ਇੱਕ ਤੁਹਾਡੀ ਗੱਲ ਵੀ ਯਾਦ ਆਈ, ਤੁਸੀਂ ਮੈਨੂੰ ਇੱਕ ਵਾਰ ਦੱਸਿਆ ਸੀ ਨਾ ਵੀ ਅਸੀਂ ਘਰ 'ਚ 3 ਜਣੀਆਂ ਹੁੰਦੀਆਂ ਸੀਗੀਆਂ ਅਤੇ ਚੌਥੇ ਮੰਮੀ, ਹੈ ਨਾ, ਅਤੇ ਵੀ ਘਰ 'ਚ ਕੋਈ ਮੇਲ ਮੈਂਬਰ ਨਹੀਂ ਸੀ, ਅਤੇ ਮੈਨੂੰ ਬੰਦਿਆਂ ਦੇ ਕੱਪੜੇ ਪ੍ਰੈਸ ਕਰਨੇ ਨਹੀਂ ਸੀ ਆਉਂਦੇ, ਉਹ ਮੈਨੂੰ ਗੱਲ ਕਦੀ ਨਹੀਂ ਭੁੱਲਦੀ, ਹੈ ਨਾ। ਔਰ ਇਹ ਇਹ ਚੀਜ਼ ਦਾ ਫਿਰ ਦੇਖੋ, ਮੇਰਾ ਜਦੋਂ ਵਿਆਹ ਹੋ ਗਿਆ ਅਤੇ ਮੇਰੇ ਹਸਬੈਂਡ ਨੇ ਮੈਨੂੰ ਮੈਨੂੰ ਕਹਿੰਦੇ ਮੇਰੇ ਕੱਪੜੇ ਪ੍ਰੈਸ ਕਰ ਦੀ, ਅਤੇ ਮੈਂ ਵੀ ਬੜੇ ਤਪਾਕ ਦੇ ਕੇ, ਮੈਂ ਕਿਹਾ ਮੈਨੂੰ ਤਾਂ ਆਉਂਦੇ ਨਹੀਂ, ਅਤੇ ਇਹਨਾਂ ਨੇ ਨਾ ਮੈਨੂੰ ਥੋੜ੍ਹਾ ਜਿਹਾ ਡਾਂਟ ਕੇ ਜੇ ਕਿਹਾ ਵੀ ਫਿਰ ਕਿ ਤੈਨੂੰ ਕੱਪੜੇ ਪ੍ਰੈਸ ਕਰਨੇ ਆਉਂਦੇ। ਮੈਂ ਕਿਹਾ ਮੈਂ ਕਦੇ ਮੁੰਡਿਆਂ ਦੇ ਆਦਮੀਆਂ ਦੇ ਕੱਪੜੇ ਪ੍ਰੈਸ ਹੀ ਨਹੀਂ ਕੀਤੇ, ਮੈਨੂੰ ਸ਼ਰਟ ਤਾਂ ਬਿਲਕੁਲ ਹੀ ਨਹੀਂ ਕਰਨੀ ਆਉਂਦੀ।
ਤੇ ਫਿਰ ਇਹਨਾਂ ਨੂੰ ਵੀ ਗੱਲ ਸਮਝ ਆ ਗਈ ਵੀ ਹਾਂ ਵਾਕਈ ਇਹ ਚੀਜ਼ ਤਾਂ ਹੈਗੀ ਆ। ਕੁੱਲ ਮਿਲਾ ਕੇ ਕਹਾਣੀ ਬਹੁਤ, ਮਤਲਬ ਕਿਤਾਬ ਇਹਨਾਂ ਦੀ ਸੋਹਣੀ ਆ। ਅਤੇ ਤੁਸੀਂ ਜਿਵੇਂ ਕਿਹਾ ਕਿ ਸ਼ਾਇਦ ਇੱਕ ਕਹਾਣੀਆਂ ਦੀ ਇੱਕੋ ਹੀ ਕਿਤਾਬ ਆ ਜਾਂ ਕੁਛ ਹੋਰ ਵੀ ਆ? ਨਹੀਂ, ਕਹਾਣੀਆਂ ਦੀ ਇੱਕੋ ਹੀ ਆ, ਹੋਰ ਵਾਰਤਕ ਦੇ ਨਾ, ਵਾਰਤਕ ਦੇ ਇਹਨਾਂ ਦੇ ਹੈਗੇ ਆ ਕੋਈ, ਮੈਨੂੰ ਲੱਗਦਾ ਕਿਤਾਬ ਹੀ ਹੋਊਗੀ ਸ਼ਾਇਦ, ਮੈਗਜ਼ੀਨਾਂ ਦੇ ਵਿੱਚ ਵਾਰਤਕ ਇਹਨਾਂ ਦੀ ਛਪਦੀ ਰਹੀ ਹੈ। ਹੁਣ ਤਾਂ ਇਹ ਮੈਨੂੰ ਲੱਗਦਾ 85 ਦੇ ਨੇੜੇ ਤੇੜੇ ਹੋਣਗੇ। ਇਹ ਕਿੱਥੇ ਰਹਿੰਦੇ ਨੇ? ਇਹ ਅੱਜ ਕੱਲ੍ਹ ਮੇਰਾ ਖਿਆਲ ਮੋਹਾਲੀ ਹੈ, ਇਹ ਹੈਗੇ ਜੰਮੂ, ਇਹਨਾਂ ਦੇ ਸਹੁਰੇ ਸੀਗੇ ਅਤੇ ਛੋਟਾ ਜਿਹਾ ਕੱਦ ਆ ਇਹਨਾਂ ਦਾ। ਤੇ ਮੈਨੂੰ ਬੜੇ, ਮੈਨੂੰ ਪਰਸਨੈਲਿਟੀ ਬੜੀ ਵਧੀਆ ਲੱਗਦੀ ਇਹਨਾਂ ਦੀ, ਸਾੜੀ ਲਾਉਂਦੇ ਆ। ਇੱਕ ਕੁੜੀ ਆ ਫੇਸਬੁੱਕ ਤੇ, ਮੈਨੂੰ ਉਹਦਾ ਨਾਂ ਭੁੱਲ ਗਿਆ, ਉਹਦੀ ਇੱਕ ਕਹਾਣੀ ਮੈਂ ਪੜ੍ਹੀ ਸੀਗੀ, ਉਹ ਐਵੇਂ ਦੀ ਸੀ। ਮੈਨੂੰ ਐਂ ਲੱਗਿਆ ਇਹਨਾਂ ਦੀ ਇੱਕ ਕਹਾਣੀ ਪੜ੍ਹ ਕੇ ਜਿਵੇਂ ਇਹਨਾਂ ਦਾ ਲਾਈਫ ਸਟਾਈਲ ਆ ਵੀ ਕੋਈ ਬੰਦਾ ਬੋਂਬੇ ਰਹਿੰਦਾ ਹੁੰਦਾ। ਇਹ ਵੀ ਰਹਿੰਦੇ ਸੀ ਬੋਂਬੇ? ਹਾਂ। ਅੱਛਾ, ਇੱਕ ਵਾਰੀ ਇਹਨਾਂ ਨੇ, ਇਹਨਾਂ ਦੀ ਇੱਕ ਵਾਰਤਕ ਵੀ ਸੀਗੀ ਲਿਖੀ, ਉਹਦੇ 'ਚ ਬੜੀ ਸੋਹਣੀ ਸੀ ਉਹ। ਇਹ ਕਹਿੰਦੇ ਮੈਂ ਜਦੋਂ ਰਹਿੰਦੀ ਸੀਗੀ, ਮੇਰੇ ਘਰ ਬੋਂਬੇ ਪਤਾ ਨਹੀਂ, ਤੇ ਘਰ ਦੇ ਉੱਪਰ ਜਾਂ ਥੱਲੇ ਵਾਲੇ ਪੋਰਸ਼ਨ 'ਚ ਸਾਹਿਰ ਲੁਧਿਆਣਵੀ ਰਹਿੰਦਾ ਸੀ। ਅੱਛਾ। ਤੇ ਉਹ ਬੜਾ ਸੋਹਣਾ ਇਹਨਾਂ ਨੇ ਉਹ ਵਾਰਤਕ ਦਾ ਟੁਕੜਾ ਲਿਖਿਆ ਉਹਦੇ ਬਾਰੇ ਕਿ ਮੈਂ ਜਦੋਂ ਆਉਂਦੀ ਨਾ ਬਾਹਰ, ਤੇ ਮੈਂ ਜੋ ਦੇਖਣਾ ਵੀ ਉਹ, ਉਹਨਾਂ ਬਾਰੇ ਇਹਨਾਂ ਨੇ ਸੁਣਿਆ ਹੋਇਆ ਸੀਗਾ ਵੀ ਸਾਹਿਰ ਲੁਧਿਆਣਵੀ ਇੰਨਾ ਵੱਡਾ ਗੀਤਕਾਰ ਹੈ ਇੱਦਾਂ। ਤੇ ਮਤਲਬ ਇਸ ਤਰ੍ਹਾਂ ਦੀ ਇਹਨਾਂ ਨੇ ਵਾਰਤਕਤਾ ਲਿਖਿਆ ਵੀ ਹੁਣ ਮੈਨੂੰ। ਹਾਂ, ਕਿਉਂਕਿ ਐਂ ਲੱਗਦਾ ਵੀ ਇਹਨਾਂ ਨੇ ਉਸ ਲਾਈਫ ਸਟਾਈਲ ਨੂੰ ਇਹਨਾਂ ਨੇ ਜਿਉਂਇਆ। ਜਦੋਂ ਇੱਕ ਵਾਰ ਮੈਂ ਗੁਲਜ਼ਾਰ ਸੰਧੂ ਹੁਣਾਂ ਨੂੰ ਇੰਟਰਵਿਊ ਕੀਤਾ ਸੀਗਾ, ਉਹਨਾਂ ਦਾ ਇੱਕ ਪੂਰਾ ਨਾਵਲ ਆ ਜਰਮਨ ਕਲਚਰ ਦੇ ਉੱਤੇ, ਹੈ ਨਾ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਜਰਮਨ ਕਦੇ ਰਹੇ ਹੋ? ਉਹ ਕਹਿੰਦੇ ਨਹੀਂ, ਮੇਰੇ ਇੱਕ ਮਾਮਾ ਜੀ ਜਰਮਨ ਰਹਿੰਦੇ ਸੀ, ਅਤੇ ਮੈਂ ਉਹਨਾਂ ਤੋਂ ਇੰਨੀਆਂ ਗੱਲਾਂ ਸੁਣ ਲਈਆਂ ਸੀਗੀਆਂ ਵੀ ਮੈਨੂੰ ਲੱਗਦਾ ਸੀ ਵੀ ਮੈਂ ਵੀ ਜਰਮਨ ਹੀ ਰਹਿੰਦਾ। ਅਤੇ ਉਹਨਾਂ ਨੇ ਪੂਰਾ, ਮਤਲਬ ਜਦੋਂ ਤੁਸੀਂ ਉਹ ਨਾਵਲ ਪੜ੍ਹਦੇ ਹੋ ਤਾਂ ਤੁਹਾਨੂੰ ਐਂ ਲੱਗਦਾ ਵੀ ਤੁਸੀਂ ਵੀ ਜਰਮਨ ਹੀ ਰਹਿ ਕੇ ਆਏ ਹੋ, ਹੈ ਨਾ। ਇਹੀ ਇਹੀ ਰੁਪਿੰਦਰ ਖੂਬਸੂਰਤੀ ਹੁੰਦੀ ਹੈ ਕਿਸੇ ਲੇਖਣੀ ਦੀ, ਵੀ ਆਪਾਂ ਨਾਲ ਹੀ ਤੁਰ ਪੈਂਦੇ ਹਾਂ, ਜਿੱਥੋਂ ਦਾ ਵਰਣਨ ਕੀਤਾ ਹੋਵੇ ਆਪਾਂ ਨੂੰ ਲੱਗਦਾ ਵੀ ਆਪਾਂ ਵੀ ਘੁੰਮੇ ਆਏ। ਬਿਲਕੁਲ। ਅਤੇ ਤੁਸੀਂ ਵੀ ਇਹ ਕਿਤਾਬ ਜ਼ਰੂਰ ਪੜ੍ਹਿਓ, ਖੁਸ਼ਬੂ ਅਤੇ ਮਾਰੀਆ। ਮੈਂ ਪਹਿਲੀ ਵਾਰ ਇਹਨਾਂ ਬਾਰੇ ਸੁਣਿਆ ਹੈ, ਕਾਨਾ ਸਿੰਘ। ਅਤੇ ਬਾਕੀ ਇਹਨਾਂ ਦੀਆਂ ਕਵਿਤਾਵਾਂ ਦੀਆਂ ਕਿਤਾਬਾਂ ਨੇ, ਕਹਾਣੀਆਂ ਦੀ ਇਹ ਇੱਕੋ ਕਿਤਾਬ ਆ। ਅਤੇ ਜਿਵੇਂ ਦੀ ਇਹਨੇ ਦੱਸਿਆ ਵੀ ਇਹ 84 ਸਾਲ ਦੇ ਹੋ ਗਏ ਹੋਣਗੇ, ਤਕਰੀਬਨ 84-85 ਸਾਲ ਇਹਨਾਂ ਦੀ ਉਮਰ ਆ। ਅਤੇ ਮੈਨੂੰ ਵੀ ਹੈਰਾਨੀ ਹੋਈ ਵੀ ਮੈਂ ਕਿਤਾਬ ਬਾਰੇ ਕਦੀ ਸੁਣਿਆ ਵੀ ਨਹੀਂ ਸੀ, ਪਰ ਮੈਨੂੰ ਕਹਾਣੀਆਂ ਚੰਗੀਆਂ ਲੱਗੀਆਂ। ਮੈਂ 4 ਜਾਂ 5 ਕਹਾਣੀਆਂ ਪੜ੍ਹੀਆਂ, ਅਤੇ ਬਾਕੀ ਦੀ ਕਿਤਾਬ ਵੀ ਮੈਂ ਹੁਣ ਪੜ੍ਹੂੰਗੀ, ਅਤੇ ਤੁਸੀਂ ਵੀ ਜ਼ਰੂਰ ਪੜ੍ਹਿਓ। ਸਤਿ ਸ਼੍ਰੀ ਅਕਾਲ।